जय श्री देख रहे मैं के पी सिंह टू द पॉइंट भी सब का स्वागत करता। पंजाब भर में मुजाहरे हो रहे हैं। अकाली दल बसपा गठजोड़ ने पहली बार शक्ति प्रदर्शन किया, दसिया कि साडा गठजोड़ होया तो उनके सारे मुद्दे उभार के कैप्टन अमरिंदर सिंह की सरकार के खिलाफ मुजाहरे किए गए। वाटर कैनन का इस्तेमाल होया, वड्डे आगू को हिरासत में लिया गया, वो लेना ही होंदा तो उस बाद छड़ दिता जाता। आम आदमी पार्टी ने लड़ीवार भुख हड़ताल शुरू की है कि जिहड़ा ये कथित स्कॉलरशिप स्कैम हैगा उनके खिलाफ सरकार एक्शन लवे, तो धर्मसोत के खिलाफ केस दर्ज किया जाए, मनप्रीत बादल के खिलाफ केस दर्ज किया जाए, यह सवाल है आम आदमी पार्टी चुके है। इस तो अलावा बेरोजगार अध्यापक लगातार प्रोटेस्ट करते पे है तो उन्होंने डांगा भी वरतिया पे हैं। ये मोती महल के सामने जो जाते हैं तो फिर मोती वाली सरकार की पुलिस है जी उन्होंने भज भज पैंती है कि इन्हें नाल डांगा मार के डंग टपा सकती है सरकार, भी सवाल होना चाहिए। असं वड्डा सवाल एक पुछांगे, पंजाब भर च मुजाहरे हुण की करेंगी सरकार। पहले तुम्हें मुजाहरे दी तस्वीर दिखा दी, उस तो बाद डिबेट शुरू करा। आम आदमी पार्टी वालों भुख हड़ताल की गई है, पहली तस्वीर देख रहे हो। जिला भर के भुख हड़ताल लड़ीवार शुरू की है तो मनप्रीत बादल खजाना मंत्री समाज भलाई मंत्री साहब सिंह धर्मसोत खिलाफ केस दर्ज करने की मांग की जा रही है। आम आदमी पार्टी के आगू ये गल कह रहे हैं तो 2 लाख दलित वर्ग के विद्यार्थियों का वजीफा राशि घुटाले का इल्जाम है जी आम आदमी पार्टी लगा रही है। अकाली दल ते बसपा का गठजोड़ होया तो इस गठजोड़ का यह पहला शक्ति प्रदर्शन सीगा ते इस शक्ति प्रदर्शन के विचाले वाटर कैन इस्तेमाल किया गया तो जो मुख्यमंत्री का घर घेरन की कोशिश की जाती है तो उदो फिर यह तस्वीर सामने आउंदियां ने ते इन्हां विच बहुत सारे मुद्दे है तो उन्होंने मुद्दों से सरकार को घेरा जा रहा। फतेह किट घोटाला किया जा रहा, तो वैक्सीनेशन का मामला चुकया जा रहा है, पोस्ट मैट्रिक स्कॉलरशिप का मामला चुकया जा रहा है, तो इस सब के विचाले वो मामला भी चुकया गया जिहड़ा रवनीत बिट्टू ने चमकौर साहब की सीट में लैके बयान दिता सी, वह भी गल की है बसपा के सूबा प्रधान जसवीर सिंह गढ़ीहरा ने। तीजी तस्वीर तुम देख रहे हो, बेरोजगार ने मोती महल घेरिया तो मोती महल जो घेरते हैं तो पुलिस सारी इकट्ठी हो जाती है तो पुलिस सारी इकट्ठी होकर इन्हों बेरोजगार से डांगा मारती है तो लाठीचार्ज होंगे। बहुत सारे सवाल है पंजाब भर च मुजाहरे हुण की करेंगी सरकारे, तो इन तस्वीर के नाल ही जी बयानबाजी हुई है चाहे वह सियासी बयानबाजी है चाहे वह बेरोजगार अध्यापक कह रहे हैं वो पहले सुन लिए। एवज में एक बहुत बड़ा घोटाला, एक फ्रॉड पंजाब सरकार ने हमारे बच्चों के साथ किया, खास करके दलित समाज के स्टूडेंट्स के साथ किया और आज 2 लाख बच्चों के फ्यूचर पे एक बहुत बड़ा सवालिया निशान प्रश्न चिन्ह खड़ा हो गया। 2 लाख बच्चे आज एग्जाम में नहीं बैठ पा रहे हैं। 4.5 साल हो गए मुख्यमंत्री ना अपने सरकारी घर गया, ना सरकारी दफ्तर गया, ना किसी नूं मिलिया। हजारां लोग मर गए बेचारे बीमारी करके, पर इन्हू ना दवाई पहुंचाई है ना उत्थे डॉक्टर का प्रबंध किया, सनों इंजैक्शनां तो लैके पीपी किटां तो लैके फतेह किटां तो लैके करोड़ों रुपये का घपला किया है। जी लुटेरी सरकार जिन्ने दिन रहूगी पंजाब च ओडा वड्डा नुकसान पंजाब दे लोकां दा करूगी। पर सर मोती महल दा जिहड़ा कराओ है वह किया गया सी, इह कराओ दे दौरान जिहड़ा लाठीचार्ज आ पुलिस वल्लों जिहड़ा किया गया, अन्नेवाह जिहड़ा तशद्दुद किया गया जिहदे विच चुन्नियां तक पैणां दीआं जिहड़ियां उह खिच्चियां गईआं और साडा साथी जग्गा बोहा जिहदा सिर तक पड़ा गया उहदे सिर दे विच जिहड़ा ब्लड है उह निकल रिहा है और जिहड़ा लगातार जिहड़ा साडे साथियां नाल धुआंखड़ी जिहड़ी कीती जा रही है, पैणां नाल धुआंखड़ी कीती जा रही है, तशद्दुद किया जा रिहा है, इह उन्नी देर तक लड़ाई जारी रहेगी जिन्नी देर तक 2364 पोस्टां नूं प्रैफरेंस नहीं दित्ती जाती और प्रैफरेंस के आधार से 10,000 पोस्टां जिहड़ी उह नहीं दित्ती जांदी 10 तों 12,000 उन्नी देर तक जिहड़ा संघर्ष है वह जारी रहेगा। यह पंजाब सरकार कन्न खोल के साडी गल है जिहड़ी सुन लवे साडियां मंगां नूं जिहड़ा सुन। वड़ा सवाल इस डिबेट के असं पुछांगे, वड़ा सवाल यह पुछांगे मुजाहरे नाल तपे पंजाब लई कांग्रेस सरकार कोल किहड़ा एक्शन प्लान है। जिथे मुजाहरे नाल पंजाब तप रहा उत्थे जिहड़ी गर्मी उहदे नाल भी पंजाब तपिया होया, तो इस सब के विचाले बीमारी का मसला तो हैगा ही हैगा। तो पैनल साडा मौजूद है, उन्हां तुहाडा तारुफ करवाउणा फटाफट, तो उस तो बाद डिबेट शुरू करते हैं। प्रोफेसर पी एस भोगल पोलिटिकल एनालिस्ट ने, भोगल साहब का बड़ा लंबा तजर्बा, तो भोगल साहब अक्सर तुसी टीवी डिबेट साडे नाल देखते हो, तो अज भी इन्हों सद्या मुजाहरे का मतलब है कि है इन्हें समझने की कोशिश करेंगे। भोगल साहब बहुत स्वागत है जी सर तुहाडा। सुदेव सिंह रोपड़ कांग्रेस स्पोक्स परसन है, इन्हां लई इह डिबेट औखी हो सकती है पर मुजाहरियां दे विच खुद भी शामिल रहे आप जो ये मुजाहरे होंदे सीगे, तो इस करके इन्हां नूं पता मुजाहरियां की सियासत की हुंदी है तो मुजाहरियां दे विच मंगां मन्नियां कि नहीं जांदियां। रोपड़ साहब तुहाडा बहुत स्वागत है। अरजीत सिंह कलेर श्रोमणी अकाली दल का स्पोक्स परसन है, ये खुद मुजाहरे में शामिल होए हैं, उस रैली में जाके आए हैं, तो जिहड़ी रैली दे विच
उत्थे जाके गरजते है कांग्रेस के खिलाफ। कलेर साहब थोड़ा बहुत स्वागत है। जगतार सिंह जिहड़ा आम आदमी पार्टी स्पोक्सपर्सन है, जगतार सिंह जिहड़ा नूं पता है कि इन्हां मंगां दे दौरान जिहड़ी लड़ीवार भुख हड़ताल शुरू की गई है उस भुख हड़ताल का मतलब है कि है, तो आम आदमी पार्टी इस मुद्दे पर सरकार नूं किवें घेर सकती है, जगतार सिंह जिहड़ा तुसीं दी कोशिश करांगे। सिंह जिहड़ा साहब थोड़ा बहुत स्वागत है। सब तो पहला सवाल भुगल साहब तुहानूं करना चाहूंगा। भुगल साहब, ये मुजाहरे करना लोकतंत्रिक हक है सर, संविधानक हक है, इनू किसी भी सूरत में डिनाई नहीं किया जा सकता। भुगल साहब, पर यह जो मुजाहरे कर रही हैं ये विरोधी पार्टियां, ये वाकई कैप्टन अमरिंदर सिंह की सरकार को जगाने वास्ते कर दिया पियां, लोगों के संजीदा मुद्दे लैके जगाने की कोशिश कर रही हैं, जां ये आपके वोट बैंक को हुलारा देने की कोशिश कर रही हैं भी भाई हुण टैंपो है जिहड़ा वो सैट कर लिए 2022 अगे है। भुगल साहब, के पी जी पिछले कई दहाकों तो असीं देख रहे हैं कि जदों भी किसी राज दा विधानसभा दा इलैक्शन आंदा या जनरल इलैक्शन आंदे साडे लोक सभा दे, तां जिहड़ी रूलिंग पार्टी दे खिलाफ जिहड़ी सत्ता दे विच सरकार बैठी हुंदी है उहदे विरोधी धिर जिहड़ी हैगी है उह जिहड़ा है अपनियां नाकामयाबियां नूं छुपाउण लई, नैचुरली उहनां दीआं जिहड़ियां नाकामयाबियां उहनां नूं छुपाउंदे ने, लेकिन और अटैक तेज़ हो जांदा। पहलां वी होइआ जदों श्रोमणी अकाली दल दी सरकार हुंदी सी उदों वी इस तरह दे जिहड़े मुजाहरे हुंदे सी। सब तो बड़ी जिहड़ी 2014 दे विच जिहड़ा दिल्ली दे विच जंतर मंतर ते जो कुछ होया असीं देखिआ सारा अन्ना हज़ारे दी अगवाई च। सो इह उसे ही तरीके दा जिहड़ा इक पोलिटिकल कल्चर डिवैलप हो रिहा कि सारा जिहड़ा टर्म लंघ गई उहदे दौरान आपां बार बार गल करदे हां कि पंजाब दीआं जिहड़ियां विरोधी धिरां सीगीआं उहनां दी जिहड़ी कारगुजारी उह खुद जिहड़ी है सवालिया चिन्हां दे विच दबी रही, की कीता जा सकता सी और की कीता गया और की नहीं कीता गया। लेकिन इस वेले अपने उस पासे गल नहीं करना चाहणगे, जाहिर है, क्योंकि वधिया तरीका वधिया स्ट्रैटेजी उहनां लई इही है कि शोर शराबा कीता जावे जिन्ना कीता जा सकता सत्ताधारी दल दे खिलाफ, क्योंकि सत्ताधारी दल इस वेले उहनां कोल जिन्ना भी टाइम बचिया जो भी है उहनां दे ना उहनां कोल विल पावर है ना रिसोर्स है, कुछ भी नहीं कर सकणगे। ये रौला रप्पा इस तरह पैंदा रहेगा उस स्ट्रैटेजी दे तहत। ठीक है सुदेश रोपड़, सर ये बयान कदों आऊगा कि इन्हां ते केस दर्ज कर लिया जाए डिजास्टर मैनेजमेंट एक्ट के तहत जिन्होंने प्रोटेस्ट किए हैं? रोपड़ साहब, किन्ने किन्ने केस दर्ज करोगे सर? देखो गल इक है के पी जी, जिहड़े केस दर्ज करन दी गल है तुसीं जिहड़ी गल कर रहे हो, केस तां जे कोई एक्ट दे विच हुंदा है उह हो भी जांदे ने केस दर्ज, ते मेरे ख्याल दे विच अज तक जिहड़े भी कोई पोलिटिकल इस किस्म दे केस होए ना उहदे विच कदे कदे चलान पेश होया ना ही कोई पता फड़ के बंदा अंदर होया। इस करके जो सुखबीर सिंह बादल जी ने वो अपना रास्ता रोक लिया सी, पुल रोक लिया सी, उदों भी पर्चे दा दर्ज होया सी ना उहदा कोई चलान पेश होया। इह एक कोर्ट हाई कोर्ट दीआं डायरेक्शनस, हाई कोर्ट दीआं डायरेक्शनस पुलिस पूरियां कर दिंदी है, मैनूं इस कहिण कोई झिझक नहीं। रोपड़ साहब, रोपड़ साहब, मैं मन के चलना कि सारी पोलिटिकल ड्रामेबाजी हुंदी है, फिर जिहड़ी गल तुसीं कह रहे हो कि अज तक इहदे नां चलान पेश हुंदा है, इह जिहड़ियां इंस्ट्रक्शन उहनूं फॉलो करना पैंदा पॉलिटिक्स नूं। मैं तो बिल्कुल कह रहा, मैं तो तुम्हें होर मेरे तो की कहना, जो मैं तो तुम कह दिता सुखबीर सिंह बादल दे 3 साल हो गए, 3.5 साल उहदे कोल चलान पेश होया जां होर किसे ते कोई हुंदा कदे चलान पेश होया? अज तक तुसीं मैनूं इह दस्सो किसे भी एजिटेशन दे विच, खासकर मैं तो पंजाब की गल करूंगा, मैनू नहीं लगता भी कि किसी का चलान पेश होया होवे ते उह कोर्ट च मामला गया। चलो रोपड़ साहब, मैनू ना 3 तस्वीर समझा दो सर। अकाली दल ने प्रोटेस्ट किया, आम आदमी पार्टी की जिलावार भुख हड़ताल है, लड़ीवार भुख हड़ताल इन्होंने की हुई है, एक बेरोजगारा ने, सर ये डंडे बेरोजगारा दे ही क्यों पे सर? मैं समझना चाहना सर। देखो ये मैं बिल्कुल जिहड़ी गल है के पी जी, थोड़ा सवाल बहुत वधिया है। ये 2 किस्म के प्रोटेस्ट ने, एक किस्म का प्रोटेस्ट नहीं है। पहली गल तुसीं मेरी इस मान के चलो, एक प्रोटेस्ट है ये है जिहड़ा भुगल साहब ने भी कहा, ये जिहड़ियां पोलिटिकल पार्टियां ने इस वेले अपनी जमीन तलाश रहीआं ने, जे उन्होंने 4 साल सवा 4 साढ़े 4 साल जो भी किया जां नहीं किया, जो उन्होंने भूमिका निभाउणी चाहुंदी निभा सके नहीं निभा सके, ये लोगों ने फैसला करना हुंदा। इस मैं कौन हैगा कि इस गल विच कोई फैसला देण वाला। हाँ ये गल जरूर है कि वह इस वेले जमीन तलाश रहीआं ने अपनियां, अकाली दल बसपा रल के अपनी जमीन तलाश रहे आ, आम आदमी वाले अपनी जमीन तलाश रहे आ, और दूजी गल जिहड़ी बेरोजगारां दी है, उन्हां दा जिहड़ा प्रोटेस्ट है वो अपने नौकरी वास्ते अपने हकों वास्ते है, और उहदे विच मैं एक गल मैनू इह गल कहिण च कोई झिझक नहीं, उहनां दा प्रोटेस्ट इहनां दे प्रोटेस्ट जमीन आसमान दा फर्क है। इस करके उहनां दे प्रोटेस्ट दे विच उहनां दीआं जरूरतां ने, उहनां दीआं लोड़ां ने, रुजगार दा मामला है, उहदे विच प्रोटेस्ट हुंदा, उहनां नूं करना भी चाहीदा। मैं उस प्रोटेस्ट दे नाल कोई, मैं उहनूं प्रोटेस्ट नूं कोई माड़ा नहीं कहिंदा, मैं उस प्रोटेस्ट नूं कोई निंदा नहीं। नहीं, इस गल नूं निंदे हो कि उहनां डांगा मारियां जा रहियां? देखो
ਉਹ ਦੇਖੋ ਕੇ ਪੀ ਜੀ, ਉਹ ਮੈਂ ਇੱਕ ਗੱਲ ਦੱਸਾਂ, ਉਹ ਇੱਕ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੁੰਦੀ ਹੈ। ਕੋਈ ਵੀ ਪ੍ਰੋਟੈਸਟ ਜਦੋਂ ਹੁੰਦਾ ਹੈ, ਜੇ ਕਿਸੇ ਨਾ ਕਿਸੇ ਪਾਸੇ, ਚਾਹੇ ਕੋਈ ਅਸੀਂ ਜੋ ਐਜੀਟੇਸ਼ਨ ਕਰਦੇ ਹਾਂ, ਉਹਦੇ ਚੋਂ ਕੋਈ ਬੰਦਾ ਕੋਈ ਸ਼ਰਾਰਤ ਕਰਦੇ, ਕੋਈ ਵਾਇਲੈਂਸ ਕਰਨ ਦੀ ਕੋਸ਼ਿਸ਼ ਕਰਦਾ, ਪੁਲਿਸ ਉਦੋਂ ਹੀ ਕਦੇ ਕਰਦੀ ਹੈ, ਨਹੀਂ ਵੈਸੇ ਨਹੀਂ ਕਰਦੀ। ਇਹ ਕਿਤੇ ਨਾ ਕਿਤੇ ਥੋੜਾ ਬਹੁਤ ਇਸ ਗੱਲ ਦਾ ਫਰਕ ਰਹਿ ਜਾਂਦਾ। ਬਾਕੀ ਮੈਂ ਇੱਕ ਗੱਲ ਦੱਸਦਾ ਵੀ ਮੈਂ ਦੁਬਾਰਾ ਉਹ ਗੱਲ ਨੂੰ ਫਿਰ ਰਿਪੀਟ ਕਰਦਾ, ਪ੍ਰੋਟੈਸਟ ਕਰਨ ਦਾ ਉਹਨਾਂ ਦਾ ਹੱਕ ਹੈ, ਉਹਨਾਂ ਦੀਆਂ ਮੰਗਾਂ ਜਾਇਜ਼ ਹੈ, ਹਰ ਇੱਕ ਬੰਦੇ ਨੂੰ ਰੁਜ਼ਗਾਰ ਹੋਣਾ ਜਾਇਜ਼ ਹੈ, ਔਰ ਉਹ ਆਪਣੀ ਮੰਗ ਵਾਸਤੇ ਸਹੀ ਲੜ ਰਹੇ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਵਿਰੋਧੀ ਪਾਰਟੀਆਂ ਦੀ ਵੀ ਗੱਲ ਸੁਣਨੀ ਬਣਦੀ ਹੈ। ਇਹਨਾਂ ਨੇ ਮੁਜ਼ਾਹਰੇ ਕਿਉਂ ਕੀਤੇ ਆ? ਮੁਜ਼ਾਹਰੇ ਲੋਕਾਂ ਦੇ ਲਈ ਕੀਤੇ ਜਾ ਰਹੇ ਆ ਜਾਂ ਇਹ ਆਪਦੀ ਜ਼ਮੀਨ ਲੱਭਣ ਦੇ ਲਈ ਕਰ ਰਹੇ ਆ? ਸਾਰੇ ਸਵਾਲ ਹੈ ਅਤੇ ਵਾਪਸ ਆ ਕੇ ਸਵਾਲ ਹੋਣਗੇ ਜ਼ਰੂਰ। ਪੰਜਾਬ ਭਰ ਦੇ ਵਿੱਚ ਮੁਜ਼ਾਹਰੇ ਹੋ ਰਹੇ ਆ। ਇਸ ਤੋਂ ਪਹਿਲਾਂ ਵੀ ਇੱਕ ਡਾਟਾ ਆਇਆ ਸੀਗਾ, ਪੰਜਾਬ ਦੇ ਵਿੱਚ ਮੁਜ਼ਾਹਰਿਆਂ ਦੀ ਗਿਣਤੀ ਲਗਾਤਾਰ ਵੱਧਦੀ ਗਈ ਸੀ। ਹੁਣ ਕੋਰੋਨਾ ਕਾਲ ਦੇ ਵਿੱਚ ਮੁਜ਼ਾਹਰਿਆਂ ਦੀ ਗਿਣਤੀ ਥੋੜ੍ਹੀ ਘਟੀ ਹੈ, ਪਰ ਹੁਣ ਇਹ ਗਿਣਤੀ ਫਿਰ ਵਧੂਗੀ ਕਿਉਂਕਿ ਇਲੈਕਸ਼ਨ ਨੇੜੇ ਆ। ਵਾਪਸ ਆ ਰਿਹਾ ਮੈਂ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਇੱਕੋ ਪੁੱਛ ਰਿਹਾ ਸੀ, ਮੁਜ਼ਾਹਰਿਆਂ ਨਾਲ ਤੱਪੇ ਪੰਜਾਬ ਲਈ ਕਾਂਗਰਸ ਸਰਕਾਰ ਕੋਲ ਕਿਹੜਾ ਐਕਸ਼ਨ ਪਲਾਨ ਹੈ? ਅਰਸ਼ਦੀਪ ਸਿੰਘ ਕਲੇਅਰ, ਤੁਹਾਡੀ ਪਾਰਟੀ ਨੇ ਬਹੁਜਨ ਸਮਾਜ ਪਾਰਟੀ ਨਾਲ ਰਲ ਕੇ ਜਿਹੜਾ ਇਹ ਸਾਰਾ ਪ੍ਰੋਟੈਸਟ ਕੀਤਾ, ਇਹਦਾ ਮੰਤਵ ਕੀ ਸੀ ਸਰ? ਕੇਪੀ ਜੀ, ਪ੍ਰੋਟੈਸਟ ਕਰਨਾ, ਧਰਨਾ ਦੇਣਾ, ਇਹਦਾ ਇੱਕੋ ਹੀ ਮੰਤਵ ਹੈ ਕਿ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਕਿ ਲੋਕਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਈ ਜਾਵੇ। ਔਰ ਜੋ ਪੰਜਾਬ ਦੇ ਵਿੱਚ ਹੋ ਰਿਹਾ, ਔਰ ਪਿਛਲੇ ਕੁਛ ਦਿਨਾਂ ਤੋਂ, ਸਾਢੇ ਚਾਰ ਸਾਲ ਤੋਂ ਸਰਕਾਰ ਨੇ ਕੀਤਾ ਕੁਛ ਨਹੀਂ ਸਿਵਾਏ ਲੁੱਟਿਆ, ਪਰ ਜਦੋਂ ਹੁਣ ਆ ਕੇ ਕੋਰੋਨਾ ਕਾਲ ਦੇ ਵਿੱਚ ਵੈਕਸੀਨ ਦੀ ਕਾਲਾ ਬਾਜ਼ਾਰੀ ਕੀਤੀ, ਔਰ ਉਹਦੀ ਐਡ ਕਿਹਨੇ ਕੀਤੀ? ਪੰਜਾਬ ਦੀ ਮੁੱਖ ਸਕੱਤਰ ਨੇ ਆਪਣੇ ਟਵਿੱਟਰ ਅਕਾਊਂਟ ਤੇ ਪ੍ਰਾਈਵੇਟ ਹਸਪਤਾਲਾਂ ਦੀ ਐਡਵਰਟੀਜ਼ਮੈਂਟ ਕੀਤੀ ਕਿ ਉਹਨਾਂ ਤੋਂ ਮਹਿੰਗੇ ਰੇਟਾਂ 'ਚ ਤੁਸੀਂ ਵੈਕਸੀਨ ਲਵਾਓ। ਉਸ ਤੋਂ ਬਾਅਦ ਫਤਿਹ ਕਿੱਟ ਘੁਟਾਲਾ, 850 ਰੁਪਏ ਤੋਂ ਲੈ ਕੇ 1338 ਰੁਪਏ ਤੱਕ 500 ਰੁਪਏ ਦਾ 20 ਦਿਨਾਂ ਦੇ ਵਿੱਚ ਹੀ ਵਾਧਾ ਕਰਤਾ। ਇਹ ਪੰਜਾਬ ਦੀ ਜਨਤਾ ਦੀ ਸਿੱਧੀ ਲੁੱਟ ਹੈ। ਔਰ ਜਿਹੜੀ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਦੇਖੋ ਕਿੱਡਾ ਵੱਡਾ ਧੋਖਾ ਕਿਸਾਨਾਂ ਨਾਲ ਔਰ ਉਹਨਾਂ ਦੇ ਬਛਿੰਦਿਆਂ ਨਾਲ, ਪੰਜਾਬੀਆਂ ਨਾਲ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਮਾਰਕੀਟ ਰੇਟ ਦੇਣ ਦੀ ਬਜਾਏ ਕਲੈਕਟਰ ਰੇਟ ਦਿੱਤਾ ਜਾ ਰਿਹਾ। ਕਿੱਡਾ ਵੱਡਾ ਧੋਖਾ ਕਾਂਗਰਸ ਦੀ ਸਰਕਾਰ ਸਿੱਧਾ ਸਿੱਧਾ ਕੇਂਦਰ ਨੂੰ ਫਾਇਦਾ ਪਹੁੰਚਾਉਣ ਲਈ ਕਰ ਰਹੀ ਹੈ। ਸੋ ਜਦੋਂ ਸਰਕਾਰ ਇੰਨੀ ਬੋਲੀ ਹੋ ਜੇ, ਉਹਨੂੰ ਜਗਾਉਣ ਲਈ ਐਸੇ ਪ੍ਰੋਟੈਸਟ ਕਰਨੇ ਪੈਂਦੇ ਨੇ, ਐਸੇ ਧਰਨੇ ਦੇਣੇ ਪੈਂਦੇ ਨੇ ਤਾਂ ਕਿ ਲੋਕਾਂ ਦੀ ਆਵਾਜ਼ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਈ ਜਾ ਸਕੇ। ਬਹੁਜਨ ਸਮਾਜ ਪਾਰਟੀ ਦੇ ਨਾਲ ਤੁਸੀਂ ਇਹ ਪ੍ਰੋਟੈਸਟ ਦਾ ਫੈਸਲਾ ਪਹਿਲਾਂ ਹੀ ਕੀਤਾ ਹੋਇਆ ਸੀਗਾ ਜਾਂ ਪ੍ਰੋਟੈਸਟ ਕਰਨ ਤੋਂ ਇੱਕ ਰਾਤ ਪਹਿਲਾਂ ਇਹ ਫੈਸਲਾ ਕੀਤਾ ਗਿਆ ਕਿ ਬਹੁਜਨ ਸਮਾਜ ਪਾਰਟੀ ਨੂੰ ਨਾਲ ਰਲਾ ਲਿਆ ਜਾਵੇ? ਕੇਪੀ ਜੀ, ਜਿਹੜਾ ਪ੍ਰੋਟੈਸਟ ਹੈ ਇਹ ਅਲਾਇੰਸ ਤੋਂ ਵੀ ਪਹਿਲਾਂ ਦਾ ਪਲਾਨ ਸੀਗਾ। ਨਹੀਂ, ਬਿਲਕੁਲ ਠੀਕ ਹੈ, ਮੈਂ ਐਗਰੀ ਕਰਦਾ ਸਾਡਾ ਬਾਅਦ ਦੇ ਵਿੱਚ ਹੋਇਆ, ਉਸ ਤੋਂ ਬਾਅਦ ਕਿਉਂਕਿ ਸਾਡਾ ਅਲਾਇੰਸ ਤੋਂ ਬਾਅਦ ਇਹ ਪ੍ਰੋਟੈਸਟ ਹੋਣਾ ਸੀ, ਸੋ ਬਹੁਜਨ ਸਮਾਜ ਪਾਰਟੀ ਇਹਦੇ ਵਿੱਚ ਸ਼ਾਮਲ ਹੋਈ ਹੈ ਅੱਜ। ਨਹੀਂ, ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਸ਼ਾਮਲ ਕਰਨ ਦਾ ਫੈਸਲਾ ਪ੍ਰੋਟੈਸਟ ਤੋਂ ਪਹਿਲੀ ਰਾਤ ਲਿਆ? ਮੈਂ ਤਾਂ ਇਹ ਸਵਾਲ ਕਰ ਰਿਹਾ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਪ੍ਰੋਟੈਸਟ ਬਹੁਤ ਦੇਰ ਪਹਿਲਾਂ ਪਲਾਨ ਸੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਸਰ, ਮੇਰਾ ਸਪੈਸੀਫਿਕ ਸਵਾਲ ਹੈ, ਮੇਰਾ ਸਪੈਸੀਫਿਕ ਸਵਾਲ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਪ੍ਰੋਟੈਸਟ ਵਿੱਚ ਆਓ ਕਿਉਂਕਿ ਇਹ ਪਹਿਲਾ ਪ੍ਰੋਟੈਸਟ ਅਲਾਇੰਸ ਤੋਂ ਬਾਅਦ, ਸੋ ਅੱਜ ਬਹੁਜਨ ਸਮਾਜ ਪਾਰਟੀ ਉਹਦੇ ਵਿੱਚ ਸ਼ਾਮਲ ਹੋਈ ਹੈ। ਚਲੋ, ਜਗਤਾਰ ਸੰਘੇੜਾ, ਤੁਸੀਂ ਲੜੀਵਾਰ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਇਸ ਲੜੀਵਾਰ ਭੁੱਖ ਹੜਤਾਲ ਦਾ ਕੋਈ ਨਤੀਜਾ ਨਿਕਲੂਗਾ? ਸਰਕਾਰ ਦੇ ਕੰਨਾਂ ਤੇ ਜੂ ਰੇਂਗੂਗੀ ਜਾਂ ਨਹੀਂ? ਕੇਪੀ ਸਿੰਘ ਜੀ, ਇਹ ਲੜੀਵਾਰ ਭੁੱਖ ਹੜਤਾਲ ਜਿਹੜੀ ਆ, ਇਹ ਪਹਿਲੀ ਲੜੀ ਦੇ ਵਿੱਚ ਹੀ ਆ ਜਿਹੜੇ ਸਾਧੂ ਸਿੰਘ ਧਰਮਸੋਤ ਹੋਣਾ ਨੇ ਜਿਹੜਾ ਘਪਲਾ ਕੀਤਾ ਆ। 2 ਲੱਖ ਵਿਦਿਆਰਥੀਆਂ ਦਾ ਭਵਿੱਖ ਇਸ ਵੇਲੇ ਖਤਰੇ 'ਚ ਪਿਆ ਹੋਇਆ, ਤੇ ਹੋਰ ਵੀ ਜਿਹੜੇ ਘਪਲੇ ਹੋ ਰਹੇ ਆ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਨੇ ਵਿਰੋਧ, ਚਾਹੇ ਉਹ ਮੁਜ਼ਾਹਰਾ ਕਰਕੇ ਕੀਤੇ ਆ, ਚਾਹੇ ਉਹ ਆਪਣਾ ਧਰਨਾ ਦੇ ਕੇ ਕੀਤੇ ਆ, ਇਹ ਉਹਦੀ ਲੜੀ 'ਚ ਲੜੀਵਾਰ ਭੁੱਖ ਹੜਤਾਲ ਹੈ, ਇਹਦਾ ਰਿਜ਼ਲਟ ਜ਼ਰੂਰ ਨਿਕਲੂਗਾ। ਮੈਂ ਇੱਥੇ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਭੋਗਲ ਸਾਹਿਬ ਨੇ ਇੱਕ ਗੱਲ ਬਹੁਤ ਵਧੀਆ ਲੱਗੀ ਮੈਨੂੰ, ਉਹਦੇ ਵਿੱਚ ਮੈਂ ਤਾਂ ਕਹਿੰਦਾ ਵੀ ਸਾਰੀ ਡਿਬੇਟ ਦਾ ਸਾਰ ਅੰਸ਼ ਹੀ ਇਹਨਾਂ ਨੇ ਕਰਤਾ ਆ ਕਿ ਵਿਰੋਧੀ ਧਿਰਾਂ ਜਿਹੜੀਆਂ ਸਰਕਾਰ ਤੇ ਦਬਾਅ ਪਾ ਰਹੀਆਂ ਜਾਂ ਐਕਸਪੋਜ਼ ਕਰ ਰਹੀਆਂ, ਪਰ ਸਰਕਾਰ ਕੋਲ ਨਾ ਵਿਲ ਪਾਵਰ ਹੈ ਤੇ ਨਾ ਇਹਨਾਂ ਕੋਲ ਰਿਸੋਰਸਿਸ ਹੈ, ਵਿਚ ਇਜ਼ ਵੈਰੀ ਟਰੂ। ਸੋ ਅਸੀਂ ਦੇਖੋ, ਤੁਸੀਂ ਕਿਹਾ ਵੀ ਇਹਦਾ ਰਿਜ਼ਲਟ ਨਿਕਲੇਗਾ, ਮੈਂ ਉਸੇ ਸੰਦਰਭ ਦੇ ਵਿੱਚ ਹੀ ਰਿਜ਼ਲਟ ਮੈਂ ਦੱਸ ਰਿਹਾ ਕਿ ਕੇਪੀ ਸਿੰਘ ਜੀ ਜ਼ਰੂਰ ਨਿਕਲੂਗਾ। ਜੇ ਇਹਨਾਂ ਨੇ ਲੋਕਾਂ ਵਿੱਚ ਆਪਣੀ ਭੱਲ ਬਚਾਉਣੀ ਹੈ, ਆਪਣੀ ਖੱਲ ਬਚਾਉਣੀ ਹੈ ਸਰਕਾਰ ਨੇ, ਤਾਂ ਉਹਨਾਂ ਨੂੰ ਇਨਕੁਆਇਰੀ ਕਰਾਉਣੀ ਪਊਗੀ, ਸਾਧੂ ਸਿੰਘ ਧਰਮਸੋਤ ਮੰਤਰੀ ਨੂੰ ਅੰਦਰ ਕਰਨਾ ਪਏਗਾ ਤੇ ਹਾਈ ਲੈਵਲ ਇਨਕੁਆਇਰੀ ਕਰਾਉਣੀ ਪਏਗੀ, ਨਹੀਂ ਤਾਂ ਇਹਨਾਂ ਨੂੰ 6-7-8 ਮਹੀਨੇ ਬਾਅਦ ਲੋਕ ਜਵਾਬ ਦੇ ਦੇਣਗੇ। ਸੋ ਮੈਨੂੰ ਇਸ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਹੈ, ਇਲੈਕਸ਼ਨ ਈਅਰ ਹੈ, ਇਲੈਕਸ਼ਨ ਈਅਰ 'ਚ ਹਰ ਇੱਕ ਪਾਰਟੀ ਦਾ ਡੈਮੋਕ੍ਰੈਟਿਕ ਹੱਕ ਹੈ ਲੋਕਾਂ ਕੋਲ
ਕੋਲ ਆਪਣੀ ਗੱਲ ਰੱਖਣ ਦਾ ਜਾਂ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਗੱਲ ਕਰਨ ਦਾ। ਵੈਸੇ ਅਸੀਂ ਪਹਿਲੇ ਦਿਨ ਤੋਂ ਹੀ ਸਰਕਾਰ ਨੂੰ ਐਕਸਪੋਜ਼ ਕਰਦੇ ਰਹੇ ਹਾਂ, ਜਿੱਥੇ ਜਿੱਥੇ ਵੀ ਇਹ ਗਲਤ ਚੱਲਦੇ ਰਹੇ ਆ। ਜਿਹੜੀਆਂ ਅਰਸ਼ਦੀਪ ਨੇ ਘੁਟਾਲੇ ਦੀਆਂ ਗੱਲਾਂ ਦੱਸੀਆਂ ਉਹ ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ, ਡੁਪਲੀਕੇਸ਼ਨ ਨਹੀਂ ਕਰਨੀ। ਉਹ ਘੁਟਾਲੇ ਵੀ ਸਾਰੇ ਅਸੀਂ ਉਹਨਾਂ ਬਾਰੇ ਵੀ ਸਾਰਾ ਕੁਛ ਕੀਤਾ ਹੈ ਲਗਾਤਾਰ ਬੁਰੀ ਤਰ੍ਹਾਂ। ਕੈਪਟਨ ਅਮਰਿੰਦਰ ਸਿੰਘ ਮਿਜ਼ਰੇਬਲੀ ਫੇਲ ਹੋਏ ਆ, ਸਾਰਾ ਹੀ ਮਾਫੀਆ ਰਾਜ ਉਦਾਂ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਨਾਲ ਇਹ ਰਲੇ ਹੋਏ ਆ, ਇਸ ਕਰਕੇ ਇਹਨਾਂ ਨੇ ਕੁਛ ਵੀ ਇੰਪਰੂਵ ਨਹੀਂ ਕੀਤਾ। ਸੰਘੜਾ ਸਾਹਿਬ ਤੁਸੀਂ ਭੁੱਗਲ ਸਾਹਿਬ ਦਾ ਪਹਿਲਾ ਪੁਆਇੰਟ ਚੱਕ ਲਿਆ, ਦੂਜਾ ਪੁਆਇੰਟ ਉਹਨਾਂ ਨੇ ਇੱਕੋ ਇਹ ਵੀ ਕਿਹਾ ਸੀਗਾ ਸਰਕਾਰ ਕੋਲ ਕੁਛ ਨਹੀਂ ਹੈਗਾ ਕਰਨ ਨੂੰ, ਰਿਸੋਰਸਸ ਨਹੀਂ ਹੈਗੇ, ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਜੇ ਸਰਕਾਰ ਕੁਛ ਕਰਨ ਜੋਗੀ ਹੁੰਦੀ ਤਾਂ। ਇਹਦਾ ਮਤਲਬ ਤੁਹਾਡੇ ਇਸ ਸਾਰੇ ਜਿਹੜੇ ਪ੍ਰੋਟੈਸਟ ਨੂੰ ਉਹਨੂੰ ਵੀ ਪੋਲੀਟੀਕਲ ਡਰਾਮਾ ਹੀ ਮੰਨਿਆ ਜਾਵੇ, ਜਾਂ ਜਿਵੇਂ ਭੁੱਗਲ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਸਿਆਸੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹੋ? ਸੰਘੜਾ ਸਾਹਿਬ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਤਾਂ ਭੁੱਗਲ ਸਾਹਿਬ ਦੀ ਗੱਲ ਨੂੰ ਦੋਨਾਂ ਹੀ ਗੱਲਾਂ ਨੂੰ ਕਿਹਾ ਕਿ ਰਿਸੋਰਸਿਸ ਨਹੀਂ ਹੈਗੇ, ਵੀ ਉਹਨਾਂ ਦੀ ਗੱਲ ਸਹੀ ਹੈ ਤੇ ਉਹ ਪਹਿਲੀ ਗੱਲ ਜਿਹੜੀ ਹੈ ਵੀ ਅਸੀਂ ਦੂਸਰਾ ਕਹੀ ਸੀ ਉਹ ਵੀ ਠੀਕ ਹੈ, ਬਾਕੀ ਮੈਂ ਕਿਹਾ ਸਾਡਾ ਡੈਮੋਕ੍ਰੇਟਿਕ ਹੱਕ ਹੈ ਗੱਲ ਕਰਨ ਦਾ, ਅਸੀਂ ਸ਼ੁਰੂ ਤੋਂ ਲੱਗੇ ਹੋਏ ਹਾਂ। ਰਿਸੋਰਸਿਸ ਨਹੀਂ ਹੈਗੇ ਦਾ ਮਤਲਬ ਇਹ ਨਹੀਂ ਕਿ ਮੰਗਾਂ ਨਹੀਂ ਮੰਨੀਆਂ ਜਾ ਸਕਦੀਆਂ, ਧਰਮ ਸੋਧ ਤੇ ਉੱਪਰ ਮੁਕਦਮਾ ਦਰਜ ਕਰਕੇ ਇਨਕੁਆਇਰੀ ਕਰਾਉਣ ਲਈ ਕਿਸੇ ਰਿਸੋਰਸਿਸ ਦੀ ਲੋੜ ਨਹੀਂ ਹੈ। ਉੱਥੇ ਵਿਲ ਪਾਵਰ ਹੈ ਨਹੀਂ, ਜਿਹਨਾਂ ਨੇ ਦੋ ਗੱਲਾਂ ਕਹੀਆਂ ਕਿ ਨਾ ਸਰਕਾਰ ਦੀ ਵਿਲ ਪਾਵਰ ਹੈ ਨਾ ਰਿਸੋਰਸਿਸ ਹੈ। ਵਿਰੋਧੀ ਧਿਰਾਂ ਦਾ ਸਨਮਾਨ ਕਰਨਾ ਚਾਹੀਦਾ, ਤੁਸੀਂ ਖੇਤੀ ਕਾਨੂੰਨਾਂ ਤੇ ਵਿਰੋਧੀ ਧਿਰਾਂ ਦਾ ਸਾਥ ਲਿਆ ਸੀਗਾ, ਉਦੋਂ ਇਕੱਠੇ ਬਹਿ ਕੇ ਸਿਰ ਜੋੜ ਕੇ ਗੱਲਬਾਤ ਕੀਤੀ ਸੀ, 115 MLA ਉੱਥੇ ਗਵਰਨਰ ਸਾਹਿਬ ਕੋਲ ਵੀ ਜਾ ਆਏ ਸਾਰੇ। ਜੇ ਤੁਹਾਡੇ ਤੋਂ ਗਲਤੀਆਂ ਹੋ ਰਹੀਆਂ ਤੇ ਵਿਰੋਧੀ ਧਿਰਾਂ ਦੇ ਹੁਣ ਵੀ ਸੁਣੋ ਨਾ ਰੋਪੜ ਸਾਹਿਬ, ਕਿਉਂ ਨਹੀਂ ਸੁਣਦੇ ਪਏ? ਇਨਕੁਆਇਰੀ ਬਿਠਾ ਦਿਓ, ਤੁਸੀਂ ਡਰਦੇ ਕਿਉਂ? ਦੇਖੋ KP ਜੀ, ਗੱਲ ਇਹ ਹੈ ਅਸੀਂ ਤਾਂ ਵਿਰੋਧੀ ਧਿਰਾਂ ਦੀ ਭੁੱਗਲ ਸਾਹਿਬ ਵਾਲੀ ਗੱਲ ਮੈਂ ਪਹਿਲਾਂ ਹੁਣ ਰਿਪੀਟ ਕਰਦਾ, ਭੁੱਗਲ ਸਾਹਿਬ ਦੀ ਗੱਲ ਸੰਘੇੜਾ ਸਾਹਿਬ ਨੇ ਮੰਨ ਲਈ ਵੀ ਇਹਨਾਂ ਨੇ ਆਪਣਾ ਰੋਲ ਜਦੋਂ ਨਿਭਾਉਣਾ ਸੀ ਨਹੀਂ ਨਿਭਾਇਆ। ਹੁਣ ਤੁਸੀਂ ਖੇਤੀ ਕਾਨੂੰਨਾਂ ਦੀ ਵੀ ਗੱਲ ਕੀਤੀ ਹੈ ਨਾ, ਔਰ ਉਹਦੇ ਵਿੱਚ ਮੇਰੇ ਖਿਆਲ ਦੇ ਵਿੱਚ ਇਹ ਗਵਰਨਰ ਹਾਊਸ ਜਾਣ ਤੱਕ ਹੀ ਆਮ ਆਦਮੀ ਪਾਰਟੀ ਵੀ ਤੇ ਅਕਾਲੀ ਦਲ ਇਕੱਠੇ ਰਹੇ ਆ, ਉਸ ਤੋਂ ਬਾਅਦ 15 ਮਿੰਟਾਂ ਬਾਅਦ 20 ਮਿੰਟਾਂ ਬਾਅਦ ਦਿੱਲੀ ਤੋਂ ਹੁਕਮ ਆ ਗਏ ਸੀ ਆਮ ਆਦਮੀ ਪਾਰਟੀ ਨੂੰ ਵੀ ਤੁਸੀਂ MSP ਕੈਪਟਨ ਅਮਰਿੰਦਰ ਸਿੰਘ ਤੋਂ ਮੰਗੋ, ਤੁਸੀਂ ਸਾਰੀ ਦੋਨੋਂ ਫਸਲਾਂ MSP ਦੇ ਕੈਪਟਨ ਅਮਰਿੰਦਰ ਸਿੰਘ ਬਣਨੇ। ਜਦੋਂ ਇਹਨਾਂ ਨੂੰ ਇਹ ਬਿਆਨ ਦੇਣਾ ਪਿਆ ਦਿੱਲੀ ਤੋਂ ਹੁਕਮਾਂ ਦੇ ਮੁਤਾਬਕ, ਜੇ ਉਹ ਨਹੀਂ ਮੰਨੇ ਤਾਂ ਫਿਰ ਇਹਨਾਂ ਨੇ ਗਗਨ ਮਾਨ ਨੂੰ ਸਪੈਸ਼ਲ ਲਾਈ ਇਸ ਗੱਲ ਵਾਸਤੇ, ਉਹ ਤਾਂ ਠੀਕ ਹੈ ਵੀ ਇਹਨਾਂ ਨੂੰ ਬਾਅਦ ਚ ਇਸ ਗੱਲ ਤੋਂ ਸਿਰ ਜੋੜ ਕੇ ਬੈਠਣਾ ਪਿਆ, ਮੰਨਣਾ ਪਿਆ, ਦਿੱਲੀ ਵਾਲਿਆਂ ਨੂੰ ਮਨਾਉਣਾ ਪਿਆ ਵੀ ਭਾਈ ਰੋਪੜ ਸਾਹਿਬ ਤੁਹਾਨੂੰ ਵੀ ਦਿੱਲੀ ਤੋਂ ਹੀ ਹੁਕਮ ਹੋਣਗੇ ਵੀ ਭਾਈ ਇਸ ਘੁਟਾਲੇ ਜਿਹੜਾ ਕਥੀ ਘੁਟਾਲਾ ਉਹਦੀ ਜਾਂਚ ਕਰਾ ਲਓ ਕਿ ਤੁਸੀਂ ਆਪਦੇ ਆਪ ਨਹੀਂ ਕਰਾਉਣੀ? ਮੈਂ ਉਹ ਗੱਲ ਨੂੰ ਪੂਰੀ ਹੋਲਣ ਦੇਣਾ, ਬੋਲੋ ਜਿਹੜੀ ਅਸੀਂ ਚੀਫ ਸੈਕਟਰੀ ਦੀ ਕਮੇਟੀ ਨੇ ਜਾਂਚ ਕੀਤੀ ਹੈ, ਔਰ 3 ਮੈਂਬਰੀ ਕਮੇਟੀ ਸੈਂਟਰ ਗਵਰਨਮੈਂਟ ਨੇ ਵੀ ਬਿਠਾ ਲਈ, ਉਹਨਾਂ ਨੂੰ ਵੀ ਆਪਣੀ ਜਿਹੜੀ ਜਾਂਚ ਕਰ ਲਈ ਕੇ ਕਰ ਰਹੇ ਆ, ਉਹ ਸਾਨੂੰ ਨਹੀਂ ਪਤਾ ਕੀ ਰਿਜ਼ਲਟ ਆਇਆ, ਪਰ ਬਿਲਕੁਲ ਜਿਹੜੀ ਉਹ ਗੱਲ ਨਿਰਾਤਾਰ ਹੈ, ਕੋਈ ਸਕੈਮ ਨਹੀਂ ਹੋਇਆ। ਜਿਹੜਾ 2017 ਤੋਂ ਬਾਅਦ ਆ ਅਸੀਂ ਆਪਣਾ ਜਿਹੜਾ ਹਿੱਸਾ ਸੀ 40% ਆਲਰੇਡੀ ਅਸੀਂ ਸਟੂਡੈਂਟਾਂ ਦੇ ਰੋਲ ਨੰਬਰ ਵੀ ਇਸ਼ੂ ਹੋ ਗਏ, ਰੋਲ ਸਟੂਡੈਂਟ ਦੇ ਰਿਜ਼ਲਟ ਵੀ ਇਸ਼ੂ ਹੋ ਗਏ, ਸਾਰਾ ਕੁਝ ਹੋ ਚੁੱਕਿਆ, ਉਹ 'ਚ ਕੋਈ ਰੱਟੇ ਵਾਲੀ ਹੁਣ ਗੱਲ ਨਹੀਂ। ਰੋਪੜ ਸਾਹਿਬ ਤੁਸੀਂ ਕਹਿ ਰਹੇ ਹੋ ਚੀਫ ਸੈਕਟਰੀ ਦੇ ਥਰੂ ਜਾਂਚ ਕਰਾ ਰਹੇ ਹੋ, ਤੁਸੀਂ ਇਹੀ ਕਹਿ ਰਹੇ ਹੋ? ਕਰਾ ਚੁੱਕੇ ਹੋ ਚੁੱਕੀ ਹੈ ਚੀਫ ਸੈਕਟਰੀ ਨੇ ਕਰਾਈ ਸੀ ਬਿਲਕੁਲ। ਕਿਰਪਾ ਸ਼ੰਕਰ ਸਰੋਜ ਵਾਲੀ ਗੱਲ ਕਰ ਰਹੇ ਹੋ ਤੁਸੀਂ ਰੋਪੜ ਸਾਹਿਬ? ਬਿਲਕੁਲ ਨਿਰਦੋਸ਼ ਪਾਏ ਗਏ ਚੀਫ ਸੈਕਟਰੀ ਨੂੰ, ਫਿਰ ਤਲਬ ਕਿਉਂ ਕਰ ਲਿਆ ਸਰ ਸੈਂਟਰ ਨੇ? ਦੇਖੋ ਸੈਂਟਰ ਨੇ ਤਲਬ ਨਹੀਂ ਕੀਤਾ, ਉਹ ਸੈਂਟਰ ਦਾ ਇੱਕ ਕਮਿਸ਼ਨ ਹੈ ਉਹਨੇ ਤਲਬ ਕੀਤਾ ਹੈ, ਉਹ ਗੇਮ ਖੇਡਦੀ ਹੈ BJP, ਉਹਨਾਂ ਨੇ ਆਪਣੇ ਇੱਕ ਬੰਦੇ ਨੂੰ ਚਿਹਰਾ ਕਮਿਸ਼ਨ ਦਾ ਚੇਅਰਮੈਨ ਲਾਇਆ, ਉਹ ਕਮਿਸ਼ਨ ਦੇ ਚੇਅਰਮੈਨ ਨਾਲ ਲਾਇਆ, ਔਰ ਜੇ ਕਮਿਸ਼ਨ ਦੇ ਚੇਅਰਮੈਨ ਦੀ ਤੁਸੀਂ ਸਟੇਟਮੈਂਟ ਪੜੋ, ਇੱਕ ਮਿੰਟ KP ਜੀ ਮੈਨੂੰ ਲੈਟ ਮੀ ਕੰਪਲੀਟ। ਹਾਂ ਕਰੋ ਸਰ ਕੰਪਲੀਟ ਕਰੋ, ਸਟੇਟਮੈਂਟ ਪੜੋ, ਉਹਦੇ ਸਟੇਟਮੈਂਟ ਸੁਣੋ, ਉਹ ਪਤਾ ਕੀ ਕਹਿੰਦੇ ਆ, ਉਹ BJP ਦੀ ਬੋਲੀ ਬੋਲ ਰਹੇ ਆ, ਉਹ ਕਹਿੰਦੇ ਆ ਅਸੀਂ ਤਾਂ ਹਿੱਸਾ ਦੇਣਾ ਹੀ ਕੋਈ ਨਹੀਂ 17 ਤੋਂ ਬਾਅਦ, ਅਸੀਂ ਤਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ, ਇਹ ਤਾਂ ਜੀ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ 17 ਤੋਂ ਬਾਅਦ ਸਾਰਾ ਵਜੀਫਾ ਦੇਣ ਦੀ। ਇਹ ਗੱਲ ਉਹ ਕਮਿਸ਼ਨ ਦਾ ਚੇਅਰਮੈਨ ਨਾਲ ਨਾਲ ਪਹਿਲੇ ਹੀ ਫੈਸਲਾ ਦੇ ਰਿਹਾ ਕਹਿ ਰਿਹਾ। ਨਹੀਂ ਸਰ, ਉਹਨਾਂ ਨੇ ਜੋ ਰੋਪੜ ਸਾਹਿਬ ਜਿਹੜਾ SC ਕਮਿਸ਼ਨ ਦੇ ਚੇਅਰਮੈਨ ਨੇ ਇਹ ਗੱਲ ਕਹੀ ਹੈ ਕਿ ਸਾਡੇ ਕੋਲ ਪੂਰਾ ਡਾਟਾ, ਤੁਸੀਂ ਕਹਿ ਰਹੇ ਹੋ ਤੁਹਾਡੇ ਲੀਡਰ ਨੇ ਕਿਹਾ ਮਿਸਟਰ ਵੇਰਕਾ ਨੇ ਕਿ ਸੈਂਟਰ ਨੂੰ ਵੀ ਤੁਸੀਂ ਤਲਬ ਕਰੋ,
उन्होंने उन्हों की चिट्ठी भी दिखाती है तुहाडा भी दसता भी तीन बार जवाब नहीं भेजे रोपड़ साहब नाले दसते पे है 788 करोड़ रुपया जो बनता सगा उस तो बाद जी होर डिटेल उन्हें दसी है जो वाधा घाटा कहें असं देवे वो दे चुके हैं तुम्हें सर सर सेंटर सरकार झूठ बोलती भी है तुम झूठ बोलते पे हो सर मैं सुने मिस्टर सांपला असी बिल्कुल नहीं झूठ बोल रहे असी तो अपना जो 40% हिस्सा थी वो भी एक 20% इशू करता 20% अगली किश्त कर देना है और जेड़ा साडा वो प्राइवेट कॉलेज ने बैठ के एक गल असी कमेटी बनाई सी फैसला हो चुका है ठीक है पोगल साहब ये कह रहे हैं कि बीजेपी की बोली बोलते पे है जी वो एससी कमीशन के चेयरपर्सन वो पहला MOS भी रहे हैं इन्हों इल्जामों के दम हो सकता पोगल साहब पर जी गल उन्होंने कही सर जो आपका हिस्से की उन्होंने गल की है उस दिन मेरा सवाल यह है कि स्टेट जो एससी कमीशन है उनके को पहला मामला जाना चाहिए या सेंटर वाला मामला पहला चक्या जाना चाहिए देखो आइडली जी स्टेट गवर्नमेंट है उन्होंने इस इशू ना हैंडल करना चाहिए कि किसी भी कमीशन को जानदार रोल मसला ना आता हुण कहिंदे आ कि जी चीफ सैकटरी ने विनी महाजन ने इनवैसटीगेट करके उन्होंने रिपोर्ट जी इनकुआरी कृपा शंकर रिपोर्ट है झूठा पाया कृपा शंकर सरोज से कोई डिसिप्लिनरी एक्शन क्यों नहीं होया अभी तक इज इट अ फन कि एक मिनिस्टर के खिलाफ एक सैकटरी डिपार्टमेंट का एक रिपोर्ट देवे और झूठी साबित हो गए खिलाफ डिसिप्लिनरी एक्शन कोई नहीं होया इहदा मतलब कुछ ना कुछ उहदे च गड़बड़ है दूसरी गल जिहड़ी इह है कि बीजेपी वाले जिन्हें भी एक कमीशन ने देर इज नो डाउट वो बुरी तरह पोलिटिसाइज हो चुके हैं पिछले मैं पहला कमीशन का देखा किस तरह मनीषा गुलाटी से उंगलों उठिया इसे तरह यह जो हम जो SC कमीशन है दिल्ली वाला जिसे विजय सैंपला जी भी बैठे है जाहिर है उस पार्टी नाल जुड़े हुए उन्होंने उस पार्टी की नीतियों को प्रमोट करना यह साडे देश का दुखांत बन चुका है इस करके ना कमीशन का वो जो रोल है जो एक्सपैक्टेड सी कॉन्स्टिट्यूशनल बॉडीज तो रहा ही नहीं है बहुत मंदभागी डिवेलपमेंट है ठीक है पोगल साहब मैं एक छोटा ब्रेक लूंगा ब्रेक तो वापस आवेंगे पहला पोगल साहब ने गल की कि विरोधी धिर ने अपना रोल है वो उस तरीके नहीं निभाया जो उन्होंने निभाना चाहिए हुण कमीशन की भूमिका से भी सवाल है सवाल ही सवाल है पर उन्होंने जवाब कौन देगा सवाल यही है हुण की करेंगी सरकारें वापस आ रहे एक बार फिर थोड़ा स्वागत करते हैं पंजाब भर च मुजहरे हुण की करेंगी सरकारें असं वड्डा सवाल इको पुछ रहे हैं मुजहरा नाल तपे पंजाब लई कांग्रेस सरकार कोल किहड़ा एक्शन प्लान रोपड़ साहब तुसीं एक गल का जवाब देता कि धर्म सोची निर्दोष ने फैसला हो चुकिया वैक्सीनेशन वाला सर ते एक फतेह किट वाला कांग्रेस सरकार इनू स्कैम मानती है जां विरोधी एवें इल्जाम लाई जांदे तुहाडे ते देखो मैं एक गल बड़ी इहदे ते ऑलरेडी साडे जिहड़े हैल्थ मिनिस्टर साहब है उह अपनी जिहड़ी स्पष्ट पेश कर चुके है जेड़ा फतेह किट वाला इल्जाम है जिहड़ी आम आदमी पार्टी पहला ओह इह देखे भी हालात किदां दे चल रहे है जे फतेह किट दे बिल्कुल जिहड़े दो रेटा जे तीन रेटा दे विच आई है पहले नूं जिन्ने दे दित्ता गया सी ऑर्डर उहने पूरी किट जिन्नी असीं सप्लाई कीती है हुण इन्हां टाइमां दे विच रेट वधदे घटदे रहे है उस करके ओह जिहड़े कि रेटा च फर्क आया और मैं दूजी गल दिल्ली दे विच मेरी सब कंपनी करो करो सर करो रोपड़ साहब करो करो दिल्ली दे विच उहनां ने ऑक्सीमीटर खरीदिया उहनां दे भी तीन रेट चार बार की प्रोक्योरमेंट चारे रेट बखरे बखरे आए हैं और इस करके समय जो रेट की बंद घट करके वो होया और दिल्ली वाले ने 1200-1300 एक मिनट मेरी गल मैं सर तुहाडी गल नहीं अग्गे बता रहा रोपड़ साहब 200 रुपए तक एक सिर्फ ऑक्सीमीटर दिता आइटम दिता जिसे ऑक्सीमीटर भी रोपड़ साहब मैं तुहाडी गल नहीं अग्गे बता रहा सर दिल्ली सरकार ने सर स्कैम किया ऑक्सीमीटर च नहीं मैं देखो एक गल जो मैं जो हालात है मैं देखो जे तो इन स्कैम मानते तो भी स्कैम है पर स्कैम वो नहीं है हालात इदा दे है भी जो उस टाइम के उत्ते बेस्ट पॉसीबल किया जा सकता जी किया गया और दूसरी गल जी वैक्सीनेशन की गल है मैं कहना वो जो मैं जाति तौर पर पूछो जो सरकार कहती है वह तो यह कहें जी भी असी सिर्फ प्राइवेट जो हॉस्पिटल बड़िया जो कोई लवाना चाहता सी उस वास्ते किया पर भी गलत है नहीं होना चाहिए सी और गलत है तो गलत होगी जी गल गलत गलत कहा जाऊगा ਤੁਸੀਂ ਮੈਨੂੰ ਮੇਰੇ ਇੱਕ ਸਵਾਲ ਦਾ ਜਵਾਬ ਨਹੀਂ ਦਿੱਤਾ ਸਰ ਤੁਸੀਂ ਆਪ ਤਰੀਕੇ ਨਾਲ ਜਵਾਬ ਦਿੰਦੇ ਹੋ ਵੈਸੇ ਪਰ ਮੈਨੂੰ ਸਰ ਥੋੜਾ ਜਿਹਾ ਕਲੀਅਰ ਕਰ ਦਿਓ ਸਰ ਮੈਨੂੰ ਸੌਖਾ ਹੋ ਜਾਊਗਾ ਦਿੱਲੀ ਸਰਕਾਰ ਨੇ ਸਕੈਮ ਕੀਤਾ ਸਰ ਆਕਸੀਮੀਟਰ ਵਾਲਾ ਮੈਂ ਤਾਂ ਕਹਿਣਾ ਵੀ ਜੇ ਉਹ ਇਸ ਗੱਲ ਨੂੰ ਸਕੈਮ ਕਹਿੰਦੇ ਤਾਂ ਉਹ ਵੀ ਇੱਕ ਸਕੈਮ ਹੈ ਉਹਨਾਂ ਦੇ ਵੀ ਚਾਰ ਰੇਟ ਆਏ ਨੇ ਚਾਰ ਪ੍ਰੋਕਿਉਰਮੈਂਟਾਂ ਦੇ ਵਿੱਚ ਚਲੋ ਦਿੱਲੀ ਸਰਕਾਰ ਦਿੱਲੀ ਸਰਕਾਰ ਖਰੀਦਿਆ ਅਸੀਂ 20 ਕੰਪੋਨੈਂਟ ਖਰੀਦਿਆ ਦਿੱਲੀ ਸਰਕਾਰ ਨੇ ਸਕੈਮ ਕੀਤਾ ਹਾਂ ਮਿਸਟਰ ਸੰਗੇੜਾ ਕੀ ਕਹਿ ਰਹੇ ਹੋ ਮੈਂ ਆ ਰਿਹਾ ਮਿਸਟਰ ਕਲੇਫ एक ना रोपड़ साहब ने पहला भी एक गल नूं ट्विस्ट कीता है मैं भोगल साहब भी उस गल नूं सही कहा सगा कि इन्होंने जो कहा सगा कि ना तो वेला सरकार दी ना रिसोर्सिज़ है
ਬਾਕੀ ਅਸੀਂ ਭੁੱਗਲ ਸਾਹਿਬ ਦੇ ਆਪਣੇ ਵਿਚਾਰ ਹੋ ਸਕਦੇ ਆ, ਅਸੀਂ ਵਿਰੋਧੀ ਧਿਰ ਦੀ ਪੂਰੀ ਭੂਮਿਕਾ ਨਿਭਾਈ ਆ ਵਿਧਾਨ ਸਭਾ ਦੇ ਵਿੱਚ। ਇੱਕ ਮਿੰਟ ਚ ਮੈਂ ਸਾਡੀ ਤੇ ਆਉਣਾ ਆ, ਵਿਧਾਨ ਸਭਾ ਦੇ ਵਿੱਚ ਸਾਡੇ ਇੱਕ ਐਮ ਐਲ ਏ ਦੀ ਪਗੜੀ ਉਤਾਰੀ ਗਈ ਵਿਰੋਧੀ ਤੇ ਧਿਰ ਦੀ, ਸਾਡੀ ਜਿਹੜੀ ਡਿਪਟੀ ਐਲ ਓ ਪੀ ਸੀਗੀ ਮਾਣੂ ਕੇ ਸਾਡੀ ਐਮ ਐਲ ਏ, ਉਹਦੀ ਬਾਂਹ ਤੋੜੀ ਗਈ, ਹੋਰ ਬਹੁਤ ਧੱਕਾ ਮੁੱਕੀ ਹੋਇਆ ਗਿਆ। ਜਿਹੜੀ ਕਲੀਨ ਚਿੱਟ ਦਵਾ ਦਿੱਤੀ ਗਈ ਹੈ ਨੰਬਰ ਤਿੰਨ ਤੇ ਆਇਆ ਹੈ ਦਿੱਲੀ ਦੇ ਆਕਸੀਮੀਟਰ ਦੇ ਜਾਪਨ ਚ, ਇਹ ਤਾਂ ਉਹੀ ਗੱਲ ਆ ਵੀ ਇੱਕ ਨੇ ਦੂਸਰੇ ਦੇ ਕੁਛ ਗੱਲ ਕਿਹਾ ਕਹਿੰਦਾ ਤੂੰ ਵੀ ਚੋਰ ਆ, ਏਦਾਂ ਕਹਿਣ ਨਾਲ ਥੋੜੀ ਅਸੀਂ ਗਲਤ ਹੋ ਜਾਣਾ। ਤੁਸੀਂ ਅਸੀਂ ਤੁਹਾਨੂੰ ਇਹ ਫੈਕਟਸ ਦਿੱਤੇ ਆ ਕੇ ਪੀ ਸਿੰਘ ਜੀ, ਜਿਹੜਾ ਚਿੱਟ ਆਪਣਾ ਫਤਿਹ ਕਿੱਟ ਘੁਟਾਲਾ ਆ ਨੈਸ਼ਨਲ ਵਿਜੀਲੈਂਸ ਕਮਿਸ਼ਨ, ਭੁੱਗਲ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ ਚੀਜ਼ਾਂ ਨੂੰ, ਉਹਦੀਆਂ ਹਦਾਇਤਾਂ ਆ। ਜਦੋਂ ਤੁਸੀਂ ਸਟੈਂਡਰਡ ਕਾਲ ਕਰ ਲੈਂਦੇ ਹੋ ਨਾ, 5 ਰੁਪਏ ਦਾ ਵੀ ਫਰਕ ਨਹੀਂ ਪਾ ਸਕਦੇ ਤੁਸੀਂ ਆਰਡਰ ਦੇਣ ਚ, ਉਹ ਘਪਲਾ ਹੀ ਗਿਣਿਆ ਜਾਏਗਾ। ਇਸੇ ਤਰ੍ਹਾਂ ਹੀ ਸਰਕਾਰੀ ਵੈਕਸੀਨ ਦਾ ਕੋਟਾ ਅਲੱਗ ਸੀ, ਪ੍ਰਾਈਵੇਟ ਦਾ ਅਲੱਗ ਸੀ। ਸਰਕਾਰੀ ਵੈਕਸੀਨ ਨਹੀਂ ਵੇਚੀ ਜਾ ਸਕਦੀ, 400 ਦੀ ਵੈਕਸੀਨ ਜਿਹੜੀ 1000 ਦੀ ਵੇਚੀ, ਅੱਗੇ ਉਸ ਤੋਂ ਬਾਅਦ 1960 ਦੀ ਵੇਚੀ, ਅੰਡਰ ਹੈਂਡ ਕਿੰਨੇ ਪੈਸੇ ਲਏ ਇਹਨਾਂ ਨੇ ਅਸੀਂ ਇਹ ਪੁੱਛ ਰਹੇ ਹਾਂ। ਠੀਕ ਹੈ ਸਰ, ਸਾਨੂੰ ਨਹੀਂ ਪਤਾ ਜਿਹੜੀ ਇਨਕੁਆਇਰੀ ਚੋਂ ਗੱਲ ਬਾਹਰ ਹੋਣੀ ਆ। ਠੀਕ ਹੈ, ਸਾਡੀਆਂ ਫਾਈਲਾਂ ਦੇਖੋ, ਅਸੀਂ ਤੁਹਾਡੇ ਅੱਗੇ ਠੱਗ ਨੀ ਹੈਗੇ, ਘਪਲੇ ਕਰ ਨੀ ਹੈਗੇ, ਤੁਹਾਡੀ ਸਰਕਾਰ ਇੱਕ ਘੁਟਾਲਿਆਂ ਦੀ ਸਰਕਾਰ ਆ। ਚਲੋ, ਅਮਰਿੰਦਰ ਸਿੰਘ ਨੇ ਪੈਸੇ ਪਿੱਛੇ ਆਪਣਾ ਇਮੇਜ ਵੀ ਖਰਾਬ ਕਰ ਲਿਆ। ਠੀਕ ਹੈ ਸਰ, ਵਿਰੋਧੀ ਧਿਰਾਂ ਨੇ ਉਹ ਰੋਲ ਨਹੀਂ ਨਿਭਾਇਆ ਜਿਹੜਾ ਨਿਭਾਉਣਾ ਚਾਹੀਦਾ ਸੀਗਾ। ਤੁਸੀਂ ਕਹਿ ਰਹੇ ਹੋ ਤੁਹਾਡਾ ਡੈਮੋਕਰੇਟਿਕ ਰਾਈਟ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੋਲ ਆਪਦਾ ਨਿਭਾਈਏ। ਸੰਗੜਾ ਸਰ, ਤੁਸੀਂ ਇੱਕ ਗੱਲ ਕਹੀ ਕਿ ਤੁਹਾਡੇ, ਇੱਕ ਮਿੰਟ ਸਰ ਸੁਣ ਲਓ ਨਾ, ਸਰ ਸੁਣ ਲਓ, ਤੁਸੀਂ ਇੱਕ ਗੱਲ ਕਹੀ ਕਿ ਤੁਹਾਡੇ ਇੱਕ ਐਮ ਐਲ ਏ ਦੀ ਪੱਗ ਲੈ ਗਈ ਸੀ ਵਿਧਾਨ ਸਭਾ ਦੇ ਵਿੱਚ, ਉਹ ਸਰ ਐਮ ਐਲ ਏ ਤੁਹਾਡੇ ਨਾਲ ਹੈ ਹੁਣ? ਕੇਪੀ ਸਿੰਘ ਜੀ ਦੇਖੋ ਗੱਲ ਸੁਣੋ, ਸਾਡੇ ਜ਼ਖਮਾਂ ਤੇ ਲੂਣ ਨਾ ਪਾਓ। ਅਸੀਂ ਉਸ ਮੁੰਡੇ ਨੂੰ ਘਰੋਂ ਸੱਦ ਕੇ, ਬੇਰੁਜ਼ਗਾਰ ਲਾਈਨਮੈਨ ਸੀਗਾ, ਘਰੋਂ ਸੱਦ ਕੇ ਪਾਰਟੀ ਨੇ ਪੈਸੇ ਖਰਚੇ ਉਹਦੀ ਚੋਣ ਲਈ, ਅਸੀਂ ਉਹਨੂੰ ਐਮ ਐਲ ਏ ਬਣਾਇਆ। ਸਧਾਰਨ ਘਰਾਂ ਦੇ ਮੁੰਡਿਆਂ ਨੂੰ ਵੀ ਅੱਗੇ ਆ ਕੇ ਫਾਈਟ ਕਰਦਾਰ ਨਿਕਲਿਆ, ਸਾਨੂੰ ਧੋਖਾ ਦੇ ਗਿਆ, ਇਲੀਗਲ ਗੱਲ ਹੈ। ਜਿਹੜੀ ਪਾਰਟੀ ਦੇ ਨਾਂ ਤੇ ਉਹਦੀ ਚੋਣ ਲੜਿਆ ਉਹ ਛੱਡ ਕੇ ਤੁਸੀਂ ਉਹਨਾਂ ਦੇ ਸ਼ਾਮਿਲ ਹੋ ਜਾਓ ਜਿਹਨਾਂ ਨੇ ਦੇਵਤੂ ਉਹਦੀ ਪੱਗ ਵੀ ਲਾਈ ਸੀ। ਸਾਡਾ ਕੀ ਕਸੂਰ ਹੈ, ਅਸੀਂ ਦੱਸੋ ਕਿੱਥੇ ਮਾੜਾ ਕੰਮ ਕੀਤਾ। ਅੱਛਾ, ਉਹ ਜਦੋਂ ਪੱਗ ਲਈ ਸੀ ਸਰ, ਉਹ ਪੱਗ ਫੁਲਕਾ ਸਾਹਿਬ ਨੇ ਤੇ ਬਿਕਰਮ ਜੇਠੀਆ ਨੇ ਇਕੱਠਿਆਂ ਨੇ ਚੱਕੀ ਸੀਗੀ, ਤੁਹਾਨੂੰ ਯਾਦ ਹੋਊਗਾ ਸੰਗੜਾ ਸਾਹਿਬ? ਮੈਂ ਉਹ ਰਿਪੋਰਟ ਵੀ ਕੀਤੀ ਸਰ, ਮੇਰਾ ਸਵਾਲ ਤਾਂ ਸਰ ਪੰਜਾਬ ਦੀ ਪੱਗ ਦਾ, ਸਰ ਪੰਜਾਬ ਦੀ ਪੱਗ ਦਾ ਸਵਾਲ ਮੇਰੇ ਲਈ ਵੱਡਾ ਸਰ, ਉਹਨੂੰ ਕਿਵੇਂ ਬਚਾਓਗੇ ਸਰ? ਪੰਜਾਬ ਦਾ ਅਰਥਚਾਰਾ ਬਹੁਤ ਡਾਵਾਡੋਲ ਆ ਸੰਗੜਾ ਸਾਹਿਬ। ਉਹਨੂੰ ਤਾਂ ਕੇਪੀ ਸਿੰਘ ਜੀ ਇਹੀ ਆ, ਦੇਖੋ ਪਹਿਲੀ ਗੱਲ ਤਾਂ ਜਿਹੜੀ ਆ ਬੇਅਦਬੀ ਦੇ ਮੁੱਦੇ ਆ, ਇਹਨਾਂ ਤੇ ਜ਼ਰੂਰ ਇਨਸਾਫ਼ ਹੋਣਾ ਚਾਹੀਦਾ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਲੋਕਾਂ ਨੂੰ ਸਾਰਾ ਪਤਾ ਹੀ ਆ। ਉਸ ਤੋਂ ਬਾਅਦ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਮਾਫੀਆ ਰਾਜ ਬੰਦ ਹੋਣਾ ਚਾਹੀਦਾ ਆ, ਖਜ਼ਾਨੇ 'ਚ ਪੈਸੇ ਆਉਣੇ ਚਾਹੀਦੇ ਆ। ਸ਼ਰਾਬ ਦੀ ਗੱਲ ਹੀ ਤੁਸੀਂ ਕਰ ਲਓ, ਇਹਨੂੰ ਸਰਕਾਰੀ ਇੱਕ ਕਾਰਪੋਰੇਸ਼ਨ ਬਣਾ ਕੇ ਸਰਕਾਰੀ ਕਰਕੇ ਇਹਦੇ ਠੇਕੇ ਘਟਾਏ ਜਾ ਸਕਦੇ ਆ, ਬਹੁਤ ਰੈਵਨਿਊ ਆ ਸਕਦਾ। ਏਦਾਂ ਹੀ ਕਾਂਗਰਸ 'ਚ ਸਿੱਧੂ ਸਾਹਿਬ ਨੇ ਵੀ ਕੀਤਾ ਸੀਗਾ ਉਹ ਰੇਖਾ। ਠੀਕ ਹੈ ਸੰਗੜਾ ਸਾਹਿਬ, ਪੰਜਾਬ ਦਾ ਰੈਵਨਿਊ ਜਿਹੜਾ ਨਾ ਖਜ਼ਾਨੇ 'ਚ ਜਾਣ ਦੀ ਬਜਾਏ ਨਿੱਜੀ ਜੇਬਾਂ 'ਚ ਜਾ ਰਿਹਾ ਕੇਪੀ ਸਿੰਘ ਜੀ, ਪਹਿਲਾਂ ਖਜ਼ਾਨੇ 'ਚ ਲਿਆਂਦਾ ਜਾਵੇ। ਠੀਕ ਹੈ ਸਰ, ਫਿਰ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਨਸ਼ਾਬੰਦੀ ਕੀਤੀ ਜਾਵੇ, ਨਸ਼ਾਬੰਦੀ ਮੈਂ ਦੂਸਰੇ। ਠੀਕ ਹੈ ਸਰ, ਠੀਕ ਹੈ ਸੰਗੜਾ ਸਾਹਿਬ, ਸੰਗੜਾ ਸਾਹਿਬ ਠੀਕ ਹੈ ਸਰ, ਸੰਗੜਾ ਸਾਹਿਬ ਠੀਕ ਹੈ ਸਰ, ਠੀਕ ਹੈ ਤੁਹਾਡਾ ਬੜਾ ਕਿਸਾਨਾਂ ਦੀ ਸਾਥ। ਠੀਕ ਹੈ ਸਰ, ਬਹੁਤ ਵੱਡਾ ਵਿਊ ਪੁਆਇੰਟ ਆ ਗਿਆ ਤੁਹਾਡਾ। ਮਿਸਟਰ ਕਲੇਅਰ, ਰੋਪੜ ਸਾਹਿਬ ਨੇ ਕਿਹਾ ਕਿ ਵੈਕਸੀਨੇਸ਼ਨ ਵਾਲਾ ਉਹ ਕਹਿੰਦੇ ਜਾਤੀ ਤੌਰ 'ਤੇ ਮੈਂ ਮੰਨਦਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਫਤਿਹਗੜ੍ਹ ਵਾਲੇ ਮਾਮਲੇ 'ਚੋਂ ਕਹਿੰਦੇ ਵੀ ਜਿਵੇਂ ਦਿੱਲੀ ਦੀ ਸਰਕਾਰ ਨੇ ਕੀਤਾ ਉਹ ਰੇਟ ਆ, ਉਹਨਾਂ ਦੀ ਫਲਕਚੁਏਸ਼ਨ ਹੁੰਦੀ ਰਹੀ ਹੈ, ਸਾਨੂੰ ਦੇਖਣਾ ਚਾਹੀਦਾ ਹਾਲਾਤ ਕਿਹੋ ਜਿਹੇ ਆ। ਇਹ ਸਕੈਮ ਨਹੀਂ ਹੈਗਾ ਸਰ ਕਲੇਅਰ ਸਾਹਿਬ, ਤੁਸੀਂ ਐਵੇਂ ਉਹਨੂੰ ਸਕੈਮ ਬਣਾਈ ਜਾਂਦੇ ਹੋ? ਮੈਂ ਕੇਪੀ ਜੀ ਨਾਲ ਬੜੇ ਸਿੱਧੇ ਸਿੰਪਲ ਸਵਾਲ ਪੁੱਛਦਾ। ਚਲੋ ਵੈਕਸੀਨ ਦੇ ਉੱਤੇ ਤਾਂ ਇਹ ਮੰਨ ਕੇ ਕਿਹਾ 400 ਰੁਪਏ ਦੀ ਲਈ ਸੀ ਤੇ 1060 ਦੀ ਵੇਚੀ ਸੀ। ਰੋਪੜ ਸਾਹਿਬ ਇਹ ਜਵਾਬ ਦੇ ਦੇਣ ਕਿ 400 ਰੁਪਏ ਦੀ ਵੈਕਸੀਨ ਲੈ ਕੇ ਅਗਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੈਕਸੀਨ ਲਾਉਣੀ ਵੀ ਸੀ ਤਾਂ ਕੀ ਸਰਕਾਰ ਉੱਥੇ ਆਪਦੇ ਸੈਂਟਰ ਨਹੀਂ ਖੋਲ ਸਕਦੀ ਸੀ ਪ੍ਰਾਈਵੇਟ ਹਸਪਤਾਲ ਦੇ, ਆਪਣੇ ਅਫਸਰਾਂ ਦੀ ਦੇਖ ਰੇਖ ਦੇ ਵਿੱਚ ਉੱਥੇ ਵੈਕਸੀਨ ਲਾ ਦਿੰਦੇ? ਔਰ ਦੂਜੀ ਗੱਲ ਫਤਿਹਗੜ੍ਹ ਦੀ ਕਰਦੇ ਨੇ, ਮੈਂ ਦੱਸਦਿਆਂ ਕਿ ਇਹ 20 ਦਿਨਾਂ ਦੇ ਵਿੱਚ ਹੀ ਰੇਟ ਵਧੇ ਨੇ ਜੀ, ਕੋਈ ਇੰਨਾ ਨਹੀਂ ਵੀ ਬਹੁਤ 3-4 ਮਹੀਨਿਆਂ ਦੇ ਬਾਅਦ ਟੈਂਡਰ ਦਿੱਤਾ।
ਜਿੱਦਾਂ ਤੁਸੀਂ ਪਹਿਲਾ ਟੈਂਡਰ ਦਿੱਤਾ ਹੈ ਉਹ ਤੁਸੀਂ 840 ਰੁਪਏ ਦਾ ਸੀ ਤੇ ਤੁਸੀਂ ਉਹਨੂੰ ਪਹਿਲੇ ਦਿਨ ਹੀ ਉਹਨੇ ਲੋਐਸਟ ਟੈਂਡਰ ਸੌਰੀ 830 ਰੁਪਏ ਦਾ ਸੀ ਤੇ ਤੁਸੀਂ ਪਹਿਲੇ ਦਿਨ ਹੀ ਉਹਨੂੰ 940 ਦਿੱਤਾ 100 ਰੁਪਏ ਤਾਂ ਪਹਿਲੇ ਦਿਨ ਹੀ ਵਧਾਤਾ ਔਰ ਉਸ ਤੋਂ ਬਾਅਦ ਤੁਸੀਂ ਦੁਬਾਰਾ ਟੈਂਡਰ ਦਿੱਤਾ ਗ੍ਰੈਂਡਵੇ ਕਾਰਪੋਰੇਸ਼ਨ ਨੂੰ 1228 ਰੁਪਏ ਦੇ ਵਿੱਚ ਉਹ 1228 ਦੇ ਦੇਣ ਬਾਅਦ ਉਹਨੂੰ ਰਿਵਾਈਜ਼ ਕਰਤਾ ਤੁਸੀਂ ਇਹ ਸਾਰਾ ਕੁਝ 20 ਦਿਨਾਂ ਦੇ ਵਿੱਚ ਵਿੱਚ ਕਰ ਰਹੇ ਹੋ ਤੇ 1338 ਰੁਪਏ ਕਰਤਾ ਔਰ ਕਮਾਲ ਦੀ ਗੱਲ ਹੈ ਕਿ ਜਿਹੜੀ ਗ੍ਰੈਂਡਵੇ ਕਾਰਪੋਰੇਸ਼ਨ ਹੈ ਉਹਦਾ ਮੈਡੀਕਲ ਲਾਈਨ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੋ ਕਿਤੇ ਨਾ ਕਿਤੇ ਆਪਾਂ ਇਹ ਗੱਲ ਮੰਨੀਏ ਕਿ ਜਿੱਦਣ ਪਹਿਲੇ ਦਿਨ ਤੁਸੀਂ ਸੰਗਮ ਮੈਡੀਕਲ ਸਟੋਰ ਨੂੰ ਟੈਂਡਰ ਦਿੱਤਾ ਤੇ 20 ਦਿਨਾਂ ਦੇ ਵਿੱਚ ਵਿੱਚ ਗ੍ਰੈਂਡਵੇ ਕਾਰਪੋਰੇਸ਼ਨ ਨੂੰ 1338 ਰੁਪਏ ਦੇ ਵਿੱਚ ਦਿੱਤਾ 17.5 ਕਰੋੜ ਰੁਪਏ ਦਾ ਵਾਧਾ ਹੋ ਗਿਆ ਜੀ ਟੋਟਲ 3.5 ਲੱਖ ਕਿੱਟ ਸੀ 17.5 ਕਰੋੜ ਦਾ ਵਾਧਾ ਹੋ ਗਿਆ ਉਹ ਸਕੈਮ ਨਹੀਂ ਤਾਂ ਹੋਰ ਕੀ ਹੈ ਫਿਰ ਸੁਖਦੇਵ ਜੀ ਇਹ ਆਪਾਂ ਨਾ ਗੱਲਾਂ ਨੂੰ ਘੁਮਾਈਏ ਨਾ ਬੜੀ ਇਹ ਮਾੜੀ ਗੱਲ ਹੈ ਕਿ ਤੁਹਾਡਾ ਸਿਹਤ ਮੰਤਰੀ ਨੇ ਪੰਜਾਬ ਦੇ ਵਿੱਚ ਆਹ ਕੁਛ ਕੀਤਾ ਔਰ ਇੱਕ ਜਵਾਬ ਮੈਂ ਹਮੇਸ਼ਾ ਤੁਹਾਡੇ ਤੋਂ ਮੰਗੂੰਗਾ ਕਿ ਪ੍ਰਾਈਵੇਟ ਹਸਪਤਾਲਾਂ ਨੂੰ ਵੈਕਸੀਨ ਵੇਚ ਵੀ ਦਿੱਤੀ ਸੀ ਉਸ ਤੋਂ ਬਾਅਦ ਮੁੱਖ ਸਕੱਤਰ ਨੂੰ ਆਪਣੇ ਟਵਿੱਟਰ ਦੇ ਉੱਤੇ ਮਸ਼ਹੂਰੀ ਕਰਨ ਦੀ ਕੀ ਲੋੜ ਸੀ ਕਿ ਜਾ ਕੇ 1500 ਰੁਪਏ ਵਿੱਚ ਮੈਕਸ ਤੇ 40 ਤੋਂ ਲਵਾ ਲਓ ਇੱਥੋਂ ਸਿੱਧਾ ਸਿੱਧਾ ਪਤਾ ਹੈ ਕਿ ਪੰਜਾਬ ਦੀ ਪੰਜਾਬ ਦੇ ਲੀਡਰਾਂ ਦੀ ਪੰਜਾਬ ਸਰਕਾਰ ਦੀ ਉਹ ਹਸਪਤਾਲਾਂ ਦੇ ਨਾਲ ਕੋਈ ਹਿੱਸਾ ਪੱਤੀ ਸੀ ਨਹੀਂ ਮੁੱਖ ਸਕੱਤਰ ਨੂੰ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ ਸੀ ਪ੍ਰਾਈਵੇਟ ਹਸਪਤਾਲਾਂ ਦੀ ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਬਹੁਤ ਸਾਰੇ ਸਵਾਲ ਹੈ ਸਰਕਾਰ ਦੇ ਕੋਲ ਵਕਤ ਘੱਟ ਹੈ ਮੁੱਦੇ ਬਹੁਤ ਜ਼ਿਆਦਾ ਮੁੱਦੇ ਉਹ ਵਾਲੇ ਆ ਜਿਹੜੇ ਚੋਣ ਮੈਨੀਫੈਸਟੋ ਵਿੱਚ ਦੱਸੇ ਗਏ ਸੀਗੇ ਉਹਨਾਂ ਮੁੱਦਿਆਂ ਦਾ ਹੱਲ ਕੀ ਹੋਵੇਗਾ ਕਿ ਪੰਜਾਬ ਦੇ ਵਿੱਚ ਸਿਰਫ ਮੁਜ਼ਾਹਰੇ ਹੋਣਗੇ ਸਰਕਾਰ ਦਾ ਐਕਸ਼ਨ ਪਲਾਨ ਕੀ ਹੋਵੇਗਾ ਸਾਡਾ ਸਵਾਲ ਤਾਂ ਇਹੀ ਹੈ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਮਜ਼ਾਰਿਆਂ ਨਾਲ ਤਾਂ ਪਏ ਪੰਜਾਬ ਲਈ ਕਾਂਗਰਸ ਸਰਕਾਰ ਕੋਲ ਕਿਹੜਾ ਐਕਸ਼ਨ ਪਲਾਨ ਹੈ ਸੁਦੇਵ ਸਿੰਘ ਰੋਪੜ ਦੋ ਤਸਵੀਰਾਂ ਤੁਹਾਡੇ ਲਈ ਬੜੀਆਂ ਸਾਫ ਸਾਫ ਹੈ ਸਾਹਮਣੇ ਪਈਆਂ ਸਾਹਮਣੇ ਇੱਕ ਤਸਵੀਰ ਇਹ ਪਈ ਹੈ ਕਿ ਤੁਹਾਡੇ ਕੋਲ ਐਕਸ਼ਨ ਪਲਾਨ ਕੀ ਹੈਗਾ ਇਹਨਾਂ ਮੁੱਦਿਆਂ ਦਾ ਨਿਤਾਰਾ ਕਿਵੇਂ ਕਰੋਗੇ ਇੱਕ ਤੁਹਾਡੇ ਕੋਲ ਤਸਵੀਰ ਸਾਹਮਣੇ ਪਈ ਹੈ ਕਿ ਸਿਰਫ ਬੇਅਦਬੀ ਦੇ ਮੁੱਦੇ 'ਤੇ ਅਗਲੀਆਂ ਚੋਣਾਂ ਵਿੱਚ ਵੀ ਉਤਰ ਲਿਆ ਜਾਵੇ ਅਤੇ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਐਕਸ਼ਨ ਪਲਾਨ ਤੁਹਾਡਾ ਹੈਗਾ ਉਸ ਨੂੰ ਆਪਦਾ ਤੁਸੀਂ ਇੰਪਲੀਮੈਂਟ ਕਰੋ ਅਤੇ ਬਾਕੀ ਮੁੱਦੇ ਪੰਜਾਬ ਦੀ ਜਨਤਾ ਨੂੰ ਭੁਲਾ ਦਿੱਤੇ ਜਾਣ ਸੁਦੇਸ਼ ਸਿੰਘ ਰੋਪੜ ਤੁਹਾਡਾ ਐਕਸ਼ਨ ਪਲਾਨ ਕੀ ਹੈ ਸਰ ਮੈਂ ਦੋ ਐਕਸ਼ਨ ਪਲਾਨ ਤੁਹਾਡੇ ਅੱਗੇ ਰੱਖੇ ਆ ਸਰ ਮੈਨੂੰ ਸਰ ਇਹਦਾ ਜੇ ਜਵਾਬ ਦੇ ਦਿਓ ਤਾਂ ਪੰਜਾਬ ਦੀ ਜਨਤਾ ਨੂੰ ਸਕੂਨ ਮਿਲ ਜੂਗਾ ਸਰ ਵੀ ਤੁਹਾਡੇ ਕੋਲ ਕੋਈ ਜਵਾਬ ਹੈਗਾ ਦੇਖੋ ਗੱਲ ਇਹ ਹੈ ਕੇਪੀ ਜੀ ਇਹਦਾ ਤੁਹਾਡਾ ਐਕਸ਼ਨ ਪਲਾਨ ਹੈ ਨਾ ਨਹੀਂ ਮੇਰਾ ਨਹੀਂ ਸਰ ਮੇਰਾ ਨਹੀਂ ਸਰ ਇਹਦਾ ਤੁਹਾਡੇ ਮੈਂ ਸਰ ਤੁਹਾਡੀ ਹਾਂ ਮੇਰਾ ਸਰ ਐਕਸ਼ਨ ਪਲਾਨ ਨਹੀਂ ਹੈਗਾ ਇਹ ਤਾਂ ਤੁਹਾਡੀ ਪਾਰਟੀ ਵਿੱਚ ਚਰਚਾਵਾਂ ਚੱਲਦੀਆਂ ਵੀ ਸਰ ਮੈਂ ਤਾਂ ਤੁਹਾਡੀ ਪਾਰਟੀ ਚਰਚਾ ਅੱਗੇ ਰੱਖੀ ਹੈ ਬੋਲੋ ਸਰ ਬੋਲੋ ਮੈਂ ਤਾਂ ਜਿਹੜੀ ਗੱਲ ਦਾ ਜਵਾਬ ਲੈ ਲਿਓ ਫਿਰ ਤੁਸੀਂ ਆਪਣੀ ਗੱਲ ਕਰ ਲਓ ਬੋਲੋ ਸਰ ਬੋਲੋ ਮੈਂ ਜਿਹੜੀ ਗੱਲ ਕਰ ਰਿਹਾ ਵੀ ਇਹ ਜਿਹੜਾ ਤੁਸੀਂ ਐਕਸ਼ਨ ਪਲਾਨ ਦੀ ਗੱਲ ਕਰਦੇ ਹੋ ਸਰਕਾਰ ਫਰੋਮ ਡੇ 1 ਜਿਹੜਾ ਹੈਗਾ ਜੇ ਜੋ ਅਸੀਂ ਕੁਝ ਕਿਹਾ ਸੀ ਉਹਨੂੰ ਪੂਰਾ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ ਚਾਹੇ ਉਹ ਕਿਸਾਨੀ ਦਾ ਕਰਜ਼ਾ ਹੋਵੇ 2 ਲੱਖ ਤੱਕ ਦਾ ਉਹ ਵੀ ਅਸੀਂ ਕੀਤਾ ਸ਼ਗਨ ਸਕੀਮ ਹੈ 51,000 ਤੱਕ ਲੈ ਕੇ ਆਏ ਹਾਂ ਔਰ 250 ਤੋਂ ਅਸੀਂ ਜਿਹੜੀ ਆਪਣਾ ਸਾਡੀ ਪੈਨਸ਼ਨ ਸੀਗੀ ਉਹ 1500 ਤੱਕ ਲੈ ਕੇ ਆਏ ਹਾਂ ਇਹ ਜਿਹੜਾ ਸੀਗੇ ਔਰ ਬੀਬੀਆਂ ਨੂੰ ਜਿਹੜਾ ਹੈਗਾ ਬੱਸਾਂ 'ਚ ਸਫ਼ਰ ਫ੍ਰੀ ਰਹੇਗਾ ਉਹ ਅਸੀਂ ਕਰਕੇ ਗਏ ਹਾਂ ਅਸੀਂ ਜਿਹੜਾ ਹੈਗਾ ਆਪਦੇ ਉਸ ਦੇ ਉੱਤੇ ਲੱਗੇ ਹੋਏ ਹਾਂ ਦੂਜੀ ਗੱਲ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਹੁਣ ਜੇ ਅਸੀਂ ਐਕਸ਼ਨ ਪਲਾਨ ਇਹਨਾਂ ਦੇ ਮੁਜ਼ਾਹਰਿਆਂ ਤੋਂ ਲੈਣਾ ਹੈ ਉਹ ਸਾਨੂੰ ਜ਼ਰੂਰਤ ਨਹੀਂ ਕਿਉਂਕਿ ਦੇਖੋ ਗੱਲ ਇੱਕ ਹੈ ਇਹਨਾਂ ਨੇ ਤਾਂ ਜਦੋਂ ਵੀ ਗੱਲ ਕਰਨੀ ਹੈ ਆਪਣੀ ਜ਼ਮੀਨ ਤਲਾਸ਼ਣ ਵਾਸਤੇ ਕਰਨੀ ਹੈ ਸਾਨੂੰ ਇਹਨਾਂ ਦੇ ਮੁਜ਼ਾਹਰਿਆਂ ਨਾਲ ਕੋਈ ਫਰਕ ਪੈਣ ਵਾਲਾ ਨਹੀਂ ਹੈ ਲੋਕ ਪੰਜਾਬ ਦੇ ਸਿਆਣੇ ਹੈ ਐਕਸ਼ਨ ਪਲਾਨ ਦੇ ਉੱਤੇ ਜਿਹੜਾ ਰਿਜ਼ਲਟ ਦੇਣਾ ਉਹ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਠੀਕ ਹੈ ਰੋਪੜ ਸਾਹਿਬ ਜਿਹੜੀ ਗੱਲ ਤੁਸੀਂ ਹੁਣ ਕਹੀ ਹੈ ਨਾ ਸਰ ਅਖੀਰ ਤੇ ਕਿ ਇਹਨਾਂ ਦੇ ਮੁਜ਼ਾਹਰਿਆਂ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਸਰ ਐਵੇਂ ਬੀਜੇਪੀ ਕਹਿੰਦੀ ਹੈ ਸਰ ਦੇਖੋ ਜਿਹੜਾ ਬੀਜੇਪੀ ਜੋ ਕਿਸਾਨੀ ਮਾਮਲਾ ਹੈ ਉਹਤੇ ਜੇ ਬੀਜੇਪੀ ਕਹਿੰਦੀ ਹੈ ਬਿਲਕੁਲ ਗਲਤ ਕਹਿੰਦੀ ਹੈ ਜਿੱਥੇ ਤੁਸੀਂ ਸਹੀ ਕਹਿ ਰਹੇ ਹੋ ਸਰ ਤੁਸੀਂ ਸਹੀ ਕਹਿ ਰਹੇ ਹੋ ਸਾਰੇ ਦੇ ਬੇਰੋਜ਼ਗਾਰ ਅਧਿਆਪਕ ਵੀ ਆ ਲਾਈਨਮੈਨ ਵੀ ਆ ਕਿੰਨੇ ਲੋਕ ਆ ਪ੍ਰੋਟੈਸਟ ਕਰਦੇ ਪਏ ਆ ਰੋਪੜ ਸਾਹਿਬ ਸਰ ਮੈਂ ਜਿਹੜੀ ਗੱਲ ਤੁਹਾਡੀ ਮੰਨੀ ਹੈ ਔਰ ਤੁਸੀਂ ਹੁਣ ਉਸ ਗੱਲ ਨੂੰ ਫੇਰ ਜੇ ਨਾ ਸੁਣਿਓ ਮੈਂ ਰਿਪੀਟ ਕਰ ਦਿੰਦਾ ਮੈਂ ਕਹੇ ਦੋ ਕਿਸਮ ਦੇ ਮੁਜ਼ਾਹਰੇ ਹੈ ਇੱਕ ਜਿਹੜੇ ਪਬਲਿਕ ਦੇ ਮੁਜ਼ਾਹਰੇ ਹੈ ਲੋਕਾਂ ਦੇ ਮੁਜ਼ਾਹਰੇ ਹੈ ਚਾਹੇ ਉਹ ਬੇਰੋਜ਼ਗਾਰਾਂ ਦਾ ਚਾਹੇ ਉਹ ਮੁਲਾਜ਼ਮਾਂ ਦਾ ਉਹਦਾ ਸਾਨੂੰ ਫਰਕ ਪੈਂਦਾ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਅਸੀਂ ਹੱਲ ਮਸਲੇ ਹੱਲ ਕਰੀਏ ਠੀਕ ਹੈ ਸਰ ਤਾਂ ਹੀ ਉਹਨਾਂ ਡਾਂਗਾ ਮਾਰ ਦਿਓ ਭੁਗਲ ਸਾਹਿਬ ਸਰ ਇਹ ਜਿਹੜੀ ਇਹ ਲਾਈਨ ਹੈ ਮੈਂ ਮਿਸਟਰ ਰੋਪੜ ਤੇ ਸਵਾਲ ਨਹੀਂ ਚੁੱਕ ਰਿਹਾ ਪਰ ਰੋਪੜ ਸਾਹਿਬ ਦੀ ਜਿਹੜੀ ਪਾਰਟੀ ਹੈ ਮੇਰਾ ਸਵਾਲ ਉਹਨਾਂ ਤੇ ਹੈ ਇਹ ਐਰੋਗੈਂਸ ਲੱਗਦੀ ਹੈ ਸਰ ਮੈਨੂੰ ਭੁਗਲ ਸਾਹਿਬ ਤੁਹਾਨੂੰ ਕੀ ਲੱਗਦਾ ਨਹੀਂ ਇਹਨੂੰ ਐਰੋਗੈਂਸ ਕਿਹਾ ਵੀ ਜਾ ਸਕਦਾ ਜਾਂ ਨਹੀਂ ਇਹ ਮੈਂ ਇਹਨੂੰ ਬੇਵਸੀ ਮਹਿਸੂਸ ਕਰਦਾ
ਜਦੋਂ ਤੁਹਾਡੇ ਕੋਲ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਵਿਲ ਪਾਵਰ ਔਰ ਰਿਸੋਰਸਿਸ ਦੀ ਕਮੀ ਹੈ ਤੇ ਤੁਹਾਨੂੰ ਤੁਸੀਂ ਰਿਐਕਟ ਵੀ ਕਰਨਾ ਹੈ ਫਿਰ ਇਹਨੂੰ ਇਹਨੂੰ ਸ਼ਬਦ ਬਦਲ ਲਵਾਂ ਸ਼ਬਦ ਬਦਲ ਲਵਾਂ ਮਜਬੂਰ ਹੈ ਸਰਕਾਰ ਬਿਲਕੁਲ ਇੱਕ ਬਹੁਤ ਬੜੀ ਮਜਬੂਰੀ ਹੈ ਔਰ ਬਰੇਵ ਫੇਸ ਉਹਨਾਂ ਨੂੰ ਪੁੱਟ ਅਪ ਕਰਨਾ ਪੈ ਰਿਹਾ ਰੋਪੜ ਸਾਹਿਬ ਮੈਂ ਐਰੋਗੈਂਸ ਵਾਲਾ ਸ਼ਬਦ ਵਾਪਸ ਲੈ ਰਿਹਾ ਸਰ ਮਜਬੂਰ ਹੋ ਤੁਸੀਂ ਹਾਂ ਭੁਗਲ ਸਾਹਿਬ ਬੋਲੋ ਦੂਸਰੀ ਗੱਲ ਇਹ ਹੈਗੀ ਕਿ ਮੇਰੇ ਦੋਵੇਂ ਸਾਥੀਆਂ ਨੇ ਅਕਾਲੀ ਦਲ ਵਾਲੇ ਕਲੇਰ ਸਾਹਿਬ ਨੇ ਔਰ ਇਹਨਾਂ ਨੇ ਉਹ ਕਹਿੰਦੇ ਕਿ ਅਸੀਂ ਆਪਣਾ ਜਿਹੜਾ ਹੈਗਾ ਰੋਲ ਨਿਭਾਇਆ ਸਾਡੇ ਕੋਲ ਡੈਮੋਕਰੇਟਿਕ ਰਾਈਟ ਹੈ ਕੰਸਟੀਟਿਊਸ਼ਨ ਰਾਈਟ ਹੈ ਡਾਈਸੈਂਟ ਦਾ ਇਹ ਰਾਈਟ ਪਿਛਲੇ 4-4.5 ਸਾਲ ਬਿਲਕੁਲ ਸੀਗਾ ਔਰ ਬੜੇ ਇੱਦਾਂ ਦੇ ਪੰਜਾਬ ਦੇ ਮਸਲੇ ਸੀ ਜਿਹਨਾਂ ਨੂੰ ਲਗਾਤਾਰ ਫੋਰ ਐਗਜ਼ਾਮਪਲ ਮੇਰੇ ਦਿਮਾਗ 'ਚ ਆਉਂਦਾ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਉੱਥੇ ਬਿਜਲੀ ਦੇ ਬੜੇ ਸੁਧਾਰ ਕੀਤੇ ਉਹਨਾਂ ਨੂੰ ਪਤਾ ਸੀ ਪੰਜਾਬ 'ਚ ਅਸੀਂ ਰੋਜ਼ ਰੌਲਾ ਪਾਉਂਦੇ ਹਾਂ ਕਿ ਜਿਹੜੀ ਬਿਜਲੀ ਦਾ ਜਿਹੜਾ ਐਕਸੈਸ ਬਿਲਿੰਗ ਜਿਹੜੀ ਅਸੀਂ ਖਰੀਦਦੇ ਹਾਂ ਜਾਂ ਨਾ ਵੀ ਖਰੀਦਦੇ ਤੇ ਉਹਨੂੰ ਇਸ਼ੂ ਬਣਾ ਕੇ ਉਹਨੂੰ ਜੇ ਲਗਾਤਾਰ ਇਹੀ ਪਰਸਿਊ ਕਰ ਲਿਆ ਜਾਂਦਾ ਤਾਂ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੋ ਜਾਂਦੀ ਲੇਕਿਨ ਕਦੇ ਉਸਨੂੰ ਉਸ ਤਰੀਕੇ ਨਾਲ ਚੁੱਕਿਆ ਨਹੀਂ ਗਿਆ ਜਿੰਨੀ ਸਟਰੈਂਥ ਨਾਲ ਚੁੱਕਿਆ ਜਾਣਾ ਚਾਹੀਦਾ ਕਿਤੇ ਸੰਵਿਧਾਨ ਸਭਾ 'ਚ ਬੋਲ ਦਿੱਤਾ ਹੋਊਗਾ ਇਸੇ ਤਰ੍ਹਾਂ ਸਿਵਲ ਸਪਲਾਈਜ਼ ਦਾ ਘੁਟਾਲਾ ਪਿਛਲੇ ਸਾਲ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਮਿਨਿਸਟਰੀ ਹੈ ਉਹਦੇ ਮਤਲਬ ਪੂਰੇ ਡਾਕੂਮੈਂਟਰੀ ਐਵੀਡੈਂਸ ਜਿਹੜੇ ਹਰਪਾਲ ਸਿੰਘ ਚੀਮਾ ਨੂੰ ਪ੍ਰੋਵਾਈਡ ਕਰਾਏ ਗਏ ਉਹਨਾਂ ਨੇ ਵਿਧਾਨ ਸਭਾ 'ਚ ਉਸ ਇਸ਼ੂ ਚੁੱਕਿਆ ਵੀ ਲੇਕਿਨ ਉਹਨੂੰ ਕਿਸੇ ਪਾਸੇ ਜਿਹੜਾ ਲਾਉਣਾ ਸੀਗਾ ਜਿਹੜਾ ਕਿ ਬੰਦਾ ਹੁੰਦਾ ਕਿ ਤੁਸੀਂ ਐਜੀਟੇਸ਼ਨ ਇਸ ਤਰੀਕੇ ਨਾਲ ਚਲਾਓ ਕਿ ਸਰਕਾਰ ਮਜਬੂਰ ਹੋ ਕੇ ਕੋਈ ਉਹਦੀ ਇਨਕੁਆਇਰੀ ਕਰੇ ਉਸ ਤਰ੍ਹਾਂ ਦੀ ਉਹਨੂੰ ਲੌਜੀਕਲ ਕੰਕਲੂਜਨ ਤੱਕ ਨਹੀਂ ਪਹੁੰਚਾਇਆ ਨਹੀਂ ਨਹੀਂ ਭੁੱਗਲ ਸਾਹਿਬ ਤੁਸੀਂ ਆਮ ਆਦਮੀ ਪਾਰਟੀ ਨੂੰ ਮਜਬੂਰ ਨਹੀਂ ਮੰਨਦੇ ਸਰ ਉਹਨਾਂ ਦੇ MLA ਉਹਨਾਂ ਨਾਲ ਨਹੀਂ ਰਹੇ ਗਏ ਉਹਨਾਂ ਦੇ ਤਿੰਨ LOP ਉਹਨਾਂ ਨੂੰ ਬਦਲਨੇ ਪੈ ਗਏ ਸਰ ਉਹਨਾਂ ਨੂੰ ਮਜਬੂਰ ਨਹੀਂ ਮੰਨਦੇ ਸਰ ਤੁਸੀਂ ਇਕੱਲੇ ਕਾਂਗਰਸ ਨੂੰ ਮਜਬੂਰ ਕਹਿ ਰਹੇ ਹੋ ਆਮ ਆਦਮੀ ਪਾਰਟੀ ਮਜਬੂਰ ਨਹੀਂ ਸਰ ਮੈਂ ਉਹ ਰੂਲਿੰਗ ਪਾਰਟੀ ਉਹਨਾਂ ਦੀ ਮਜਬੂਰੀ ਜ਼ਿਆਦਾ ਹੋਈ ਹੈ ਆਪੋਜੀਸ਼ਨ ਪਾਰਟੀਆਂ ਦੀ ਮਜਬੂਰੀ ਅਕਾਲੀ ਦਲ ਦੀ ਆਮ ਆਦਮੀ ਪਾਰਟੀ ਦੀ ਉਹ ਬੀਇੰਗ ਇਨ ਆਪੋਜੀਸ਼ਨ ਥੋੜੀ ਘੱਟ ਹੈ ਪ੍ਰੋਬਲਮ ਤੇ ਇਹ ਕਿ ਜੋ ਐਕਚੁਅਲੀ ਜੋ ਕੀਤਾ ਜਾਣਾ ਚਾਹੀਦਾ ਜਿਹਦਾ ਜਿਹਦਾ ਵੀ ਜੋ ਰੋਲ ਹੈ ਰੂਲਿੰਗ ਪਾਰਟੀ ਦਾ ਜਾਂ ਆਪੋਜੀਸ਼ਨ ਦਾ ਉਹਦੇ 'ਚ ਕਮੀ ਪੇਸ਼ੀ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਠੀਕ ਹੈ ਕਲੀਅਰ ਸਾਹਿਬ ਆਪੋਜੀਸ਼ਨ ਦਾ ਰੋਲ ਜੇ ਤੁਸੀਂ ਨਿਭਾਇਆ ਹੁੰਦਾ ਤੇ ਸਰਕਾਰ ਨੂੰ ਅੱਜ ਆਪਦਾ ਐਕਸ਼ਨ ਪਲਾਨ ਚੰਗੀ ਤਰ੍ਹਾਂ ਦੱਸਣਾ ਪੈਂਦਾ ਪਰ ਸਰਕਾਰ ਤਾਂ ਕਹਿੰਦੀ ਹੈ 85.6% ਵਾਅਦੇ ਪੂਰੇ ਹੋ ਗਏ ਆ ਬਾਕੀ ਰਹਿ ਗਏ ਪੂਰੇ ਕਰ ਦਾਂਗੇ ਖੇਪੀ ਜੀ ਜਿਹੜੀ ਇਹ ਬਿਆਨ ਹੈ ਨਾ ਇੰਨਾ ਹਾਸੋ ਹੋਣਾ ਕਿ ਸਾਡੇ 85.6% ਵਾਅਦੇ ਪੂਰੇ ਹੋ ਗਏ ਫਿਰ 15% ਤਾਂ ਵੈਸੇ ਹੀ ਰਹਿ ਜਾਂਦੇ ਹੁੰਦੇ ਮੈਂ ਤਾਂ ਕਹਿੰਦਾ ਫਿਰ ਛੁੱਟੀਆਂ ਕਰਕੇ MLA ਨੂੰ ਭੇਜ ਦਿਓ ਫਿਰ ਤਾਂ ਆ ਜਾਣ ਦੁਬਾਰਾ ਇਲੈਕਸ਼ਨ ਹੀ ਲੜ ਲੈਣ ਸਿੱਧੀ ਗੱਲ ਇਹ ਨੀਗੀ ਔਰ ਜਿਹੜੀ ਦੂਸਰੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਨੇ Day 1 ਤੋਂ ਜਿੱਦਣ ਦੇ ਅਸੀਂ ਬਾਹਰ ਬੈਠੇ ਹਾਂ ਸੱਤਾ 'ਚੋਂ ਹਰ ਇੱਕ ਮੁੱਦੇ ਦੇ ਉੱਤੇ ਪ੍ਰੋਟੈਸਟ ਵੀ ਕੀਤਾ ਧਰਨਾ ਵੀ ਲਾਇਆ ਪਰ ਸਰਕਾਰ ਹੀ ਇੰਨੀ ਤੁਸੀਂ ਦੇਖੋਗੇ ਕਿ ਤੁਸੀਂ ਤਾਂ ਇਹਨਾਂ ਨੂੰ ਕਹਿੰਦੇ ਹੋ ਕਿ ਮਜਬੂਰ ਨੇ ਪਰ ਮੈਂ ਇਹ ਗੱਲ ਕਹਿਣਾ ਕਿ ਨਹੀਂ ਇਹਨਾਂ ਦੀ ਐਰੋਗੈਂਸ ਹੈ ਬਸ਼ਰਮੀ ਹੈ ਕਿ ਲੋਕ ਮੁੱਦਿਆਂ ਦੇ ਵੱਲ ਧਿਆਨ ਹੀ ਨਹੀਂ ਹੈਗਾ ਔਰ ਐਸੇ ਮੁੱਖ ਮੰਤਰੀ ਨੇ ਜਿਹੜੇ ਕਿ 4.5 ਸਾਲ ਦੇ ਵਿੱਚ ਆਪਣੇ ਦਫ਼ਤਰਾਂ ਦੇ ਵਿੱਚ ਗਿਣਤੀ ਦੀ ਵਾਰੀ 5 ਵਾਰੀ ਗਏ ਨੇ RTI ਦਾ ਰਿਕਾਰਡ ਹੈ 5 ਤੋਂ 6 ਵਾਰੀ ਇਹ ਸੋ ਕਿਤੇ ਨਾ ਕਿਤੇ ਸਰਕਾਰ ਦਾ ਲੋਕਾਂ ਦੇ ਭਲਾਈ ਵੱਲ ਧਿਆਨ ਹੀ ਨਹੀਂ ਔਰ ਜਿਹੜੀ ਗੱਲ ਸੁਖਦੇਵ ਰੋਪੜ ਸਾਹਿਬ ਨੇ ਕਹੀ ਹੈ ਇਹਨਾਂ ਨੂੰ 2 ਗੱਲਾਂ ਮੈਂ ਪੁੱਛਣੀਆਂ ਚਾਹੁੰਦਾ ਜੀ ਇਹ ਕਹਿੰਦੇ ਅਸੀਂ ਸ਼ਗਨ ਸਕੀਮ 51,000 ਤੇ ਲੈ ਗਏ ਦੇਣੀ ਕਦੋਂ ਤੋਂ ਹੈ ਜੀ ਹਲੇ ਜੁਲਾਈ ਤੋਂ ਦੇਣੀ ਹੈ ਪਤਾ ਨਹੀਂ ਦੇਣਗੇ ਕਿ ਨਹੀਂ ਦੇਣਗੇ 6ਵਾਂ ਪੇ ਕਮਿਸ਼ਨ 2017 ਦੇ ਵਿੱਚ ਇਹਨਾਂ ਨੇ ਲਾਉਣਾ ਸੀ ਚੋਣ ਕਮਿਸ਼ਨ ਦਾ ਵਾਅਦਾ ਸੀ ਉਹ ਸਾਰਾ ਟਾਈਮ ਨਿਕਲ ਗਿਆ ਹੁਣ ਵੀ 3 ਮਹੀਨੇ ਉਹਦੀ ਇਹਨਾਂ ਨੇ ਫੇਰ ਮਿਆਦ ਵਧਾਤੀ ਕਿਤੇ ਨਾ ਕਿਤੇ ਇਹਨਾਂ ਦੀ ਸਰਕਾਰ ਨੇ ਸਿਰਫ ਵਾਅਦੇ ਕੀਤੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪੂਰੇ ਕਰਜ਼ਾ ਮਾਫੀ ਵੀ ਇਹਨਾਂ ਨੇ ਕਹੀ ਸੀ ਹੋ ਗਈ ਜੀ ਪੰਜਾਬ ਨਸ਼ਾ ਮੁਕਤ ਹੋ ਗਿਆ ਜੀ ਘਰ ਘਰ ਨੌਕਰੀ ਪਹੁੰਚ ਗਈ ਜੀ ਇਹ ਵਾਅਦੇ ਤਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਕੀਤੇ ਸੀ ਜੀ ਠੀਕ ਠੀਕ ਕਿਤੇ ਨਾ ਕਿਤੇ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੈ ਲੋਕਾਂ ਦਾ ਮਨ ਮੁੜ ਚੁੱਕਿਆ ਔਰ ਹੁਣ ਅੱਜ ਵੀ ਤੁਸੀਂ ਦੇਖਿਆ ਹੋਣਾ ਕੱਲ ਹਰਦਿਆਲ ਕਪੂਰ ਸਾਹਿਬ ਰਾਜਪੁਰੇ ਦੇ MLA ਅੱਜ ਮਨੀਸ਼ ਤਿਵਾੜੀ ਸਾਹਿਬ ਜਿਸ ਤਰੀਕੇ ਦਾ ਲੋਕ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਇਹ ਹੌਲੀ ਹੌਲੀ ਕਾਂਗਰਸ ਦੇ ਹਰ ਇੱਕ MLA ਹਰ ਇੱਕ MP ਮੰਤਰੀ CM ਨੂੰ ਕਰਨਾ ਪਊਗਾ ਜੀ ਠੀਕ ਹੈ ਇੱਕ ਸਵਾਲ ਦਾ ਜਵਾਬ ਦੇ ਸਕਦੇ ਹੋ ਕਲੀਅਰ ਸਾਹਿਬ ਵੈਸੇ ਮੇਰਾ ਸਵਾਲ ਤੁਹਾਨੂੰ ਪਸੰਦ ਨਹੀਂ ਆਊਗਾ ਮੈਨੂੰ ਉਮੀਦ ਹੈ ਅਖਿਲੇਸ਼ ਸਾਹਿਬ ਤੁਸੀਂ ਬੇਅਦਬੀ ਦੇ ਮਾਮਲੇ 'ਚ ਇਨਸਾਫ ਲੈਣ ਲਈ ਕਦੇ ਇਹੋ ਜਿਹਾ ਪ੍ਰੋਟੈਸਟ ਕਰੋਗੇ ਜਿਹੜਾ ਤੁਸੀਂ ਹੁਣ ਕਰ ਰਹੇ ਹੋ KP ਜੀ ਬੇਅਦਬੀ ਦੇ ਦੋਸ਼ੀਆਂ ਦਾ ਫੜਿਆ ਜਾਣਾ ਔਰ ਉਹਦੇ 'ਚ ਇਨਸਾਫ ਹੋਣਾ ਸਾਡੀ ਰੂਹ ਦੀ ਮੰਗ ਹੈ ਪਰ ਉਹਦੇ ਤੇ ਸਿਆਸੀ ਹਥਿਆਰ ਵਜੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਂਦਾ ਹੈ ਔਰ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਅਸੀਂ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੁਆਇਨ ਕੀਤੀ ਕਿਉਂਕਿ ਇਹਨਾਂ ਨੇ ਇਲਜ਼ਾਮ ਸਾਡੇ ਤੇ ਲਾਇਆ ਅਸੀਂ ਸਰ ਮੈਂ ਪ੍ਰੋਟੈਸਟ ਪੁੱਛ ਰਿਹਾ ਸੀਗਾ ਸਰ ਮੈਂ ਪ੍ਰੋਟੈਸਟ ਪੁੱਛ ਰਿਹਾ ਸੀਗਾ ਸਾਡੇ 4 ਸਾਲ ਹੋ ਗਏ ਇਹਨਾਂ ਨੂੰ ਚਾਹੀਦਾ ਕਿ ਜਿਹੜੇ ਅਸਲ ਦੋਸ਼ੀ ਨੇ ਲੋਕਾਂ ਦੇ ਸਾਹਮਣੇ ਕਰਦੇ ਠੀਕ ਠੀਕ 2022 ਦੇ ਵਿੱਚ ਅਸੀਂ ਲੈ ਕੇ ਆਵਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਕਿਹਨੇ ਕੀਤੀ ਸੀ ਜਿਨ੍ਹਾਂ ਨੂੰ ਅੱਜ ਤੱਕ ਇਹ ਬਚਾਉਂਦੇ ਰਹੇ ਨੇ ਠੀਕ ਹੈ ਸਭ ਕੁਝ ਸਾਹਮਣੇ ਆਊਗਾ ਠੀਕ ਠੀਕ ਹੈ ਸਰ ਤੁਸੀਂ ਮੇਰੇ ਪ੍ਰੋਟੈਸਟ ਵਾਲੇ ਸਵਾਲ ਦਾ ਜਵਾਬ ਨਹੀਂ ਦਿੱਤਾ ਵੈਸੇ ਸੰਗੜਾ ਸਾਹਿਬ ਵਿਰੋਧੀ ਧਿਰਾਂ ਉਸ ਤਰੀਕੇ ਨਾਲ ਨਹੀਂ ਕੰਮ ਕਰ ਸਕੀਆਂ ਜਿਸ ਤਰੀਕੇ ਨਾਲ ਉਹਨੂੰ ਕਰਨਾ ਚਾਹੀਦਾ ਸੀਗਾ ਕਾਂਗਰਸ ਬੜੀ ਪਾਵਰਫੁਲ ਰਹੀ ਇਸ ਦੇ ਵਿੱਚ ਸਾਨੂੰ ਮੰਨਣ 'ਚ ਕੋਈ ਹਿਚਕਚਾਟ ਨਹੀਂ ਹੋਣੀ ਚਾਹੀਦੀ ਉਹਨਾਂ ਕੋਲ MLC MLS ਦੀ ਗਿਣਤੀ ਬਹੁਤ ਜ਼ਿਆਦਾ ਸੀਗੀ ਉਹ
ਤਾਂ ਅੱਜ ਸਰ ਤੁਹਾਨੂੰ ਆ ਧਰਨੇ ਤੁਰਨੇ ਅੱਜ ਨਾ ਕਰਨੇ ਪੈਂਦੇ, ਇਸ ਤੋਂ ਪਹਿਲਾਂ ਇਹ ਮਾਮਲੇ ਕਈ ਨਿਬੜੇ ਹੁੰਦੇ ਸੰਗੜਾ ਸਾਹਿਬ, ਤੁਹਾਨੂੰ ਇਉਂ ਲੱਗਦਾ ਕਿ ਨਹੀਂ? ਕਿਉਂਕਿ ਜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਤੁਸੀਂ ਮਾਮਲਾ ਚੱਕ ਰਹੇ ਹੋ 2017 ਤੋਂ 2020 ਤੱਕ ਦਾ ਇਹ ਮਾਮਲਾ ਸਰ, ਪਹਿਲੇ ਸਾਲ ਹੀ ਚੱਕ ਲੈਂਦੇ ਵੀ ਆਹ ਕੀ ਕਰ ਰਹੇ ਹੋ, ਦੂਜੇ ਸਾਲ ਚੱਕ ਲੈਂਦੇ ਸਰ, ਸਾਰਾ ਡਾਟਾ ਪਿਆ ਸਾਡੇ ਕੋਲੇ। ਬੋਲੋ ਸੰਗੜਾ ਸਾਹਿਬ। ਕੇਪੀ ਸਿੰਘ ਜੀ, ਮੈਂ ਭੁੱਗਲ ਸਾਹਿਬ ਦੇ ਇੰਡੀਪੈਂਡੈਂਟ ਵਿਸ਼ਲੇਸ਼ਣ ਦੀ ਕਦਰ ਕਰਦਾ ਹਾਂ, ਪਰ ਅਸੀਂ ਆਪਣੀ ਸਮਰੱਥਾ ਅਨੁਸਾਰ ਮਤਲਬ ਅਸੀਂ ਲੱਗੇ ਰਹੇ ਹਾਂ। ਚਲੋ ਇਹ ਪੂਰਾ ਮੈਂ ਤਾਂ ਇਹ ਨਹੀਂ ਕਹਿੰਦਾ ਜਿਹੜੇ ਵਿਸ਼ਲੇਸ਼ਣਕਾਰ ਨੇ ਜਾਂ ਜਿਹੜੇ ਲੋਕ ਨੇ ਉਹ ਨਹੀਂ ਸੈਟਿਸਫਾਈਡ ਹੁੰਦੇ, ਸਾਡੀ ਪ੍ਰੋਗਰੈਸ ਇਹਦਾ ਮਤਲਬ ਕਿਤੇ ਕਮੀ ਪੇਸ਼ੀ ਰਹੀ ਆ। ਅਸੀਂ ਹਰ ਇੱਕ ਦੇ ਵਿਊ ਦਾ ਸਤਿਕਾਰ ਕਰਦੇ ਹਾਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਆ ਕਿ ਵਿਧਾਨ ਸਭਾ ਦੇ ਵਿੱਚ ਮੈਂ ਉਦਾਹਰਨ ਦਿੱਤੀ ਆ ਵੀ ਸਾਡੇ ਐਮਐਲਏ ਦੀਆਂ ਪੱਗਾਂ ਲਾਈਆਂ ਗਈਆਂ, ਸਾਡੀ ਬੀਬੀ ਮਾਨੂ ਕੇ ਡਿਪਟੀ ਐਲਓਪੀ ਦੀ ਬਾਂਹ ਤੋੜੀ ਗਈ ਆ, ਉੱਥੋਂ ਸ਼ੁਰੂ ਹੋ ਕੇ ਅਸੀਂ ਧੁਰ ਤੱਕ ਆਏ ਆ। ਔਰ ਇਹ ਓਵਰਆਲ ਡਿਟੀਰੀਓਰੇਸ਼ਨ ਹੋਈ ਆ ਵਿਧਾਨ ਸਭਾ ਪ੍ਰੋਸੈਸ ਦੇ ਵਿੱਚ। ਜਿਹੜੀ ਰੂਲਿੰਗ ਪਾਰਟੀ ਆ, ਜਿਹੜੀ ਮੈਂ ਪਹਿਲਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਆਪਣਾ ਵੀ ਇੰਪਰੈਸ਼ਨ ਖਰਾਬ ਕਰ ਲਿਆ, ਡੇ ਬਾਈ ਡੇ ਸਰਕਾਰਾਂ ਹੋਰ ਜ਼ਾਲਮ ਹੋ ਰਹੀਆਂ। ਤੁਸੀਂ ਦੇਖੋ ਨਾ ਵੀ ਇੱਕ ਵਿਦਿਆਰਥੀ ਨੂੰ ਜਦੋਂ ਵਜ਼ੀਫਾ ਨਾ ਨਾ ਮਿਲਿਆ, ਉਹਦਾ ਸਾਰਾ ਕਰੀਅਰ ਖਤਮ ਹੋ ਗਿਆ। ਘੁਟਾਲਾ ਕਿਹਦੇ ਵਿੱਚ ਕੀਤਾ ਆ? ਭਾਵੇਂ ਤੁਹਾਡੀ ਸੈਟੀਸਫੈਕਸ਼ਨ ਦੇ ਅਨੁਸਾਰ ਨਹੀਂ ਲੱਗਿਆ ਹੋਊਗਾ ਤੁਹਾਨੂੰ, ਪਰ ਅਸੀਂ ਬਿਜਲੀ ਅੰਦੋਲਨ 2 ਵਾਰੀ ਚਲਾਇਆ ਆ। ਸਰਕਾਰ ਹੀ ਇੰਨੀ ਢੀਠ ਆ ਜਿਹੜੀ ਮੰਗਾਂ ਨਹੀਂ ਮੰਨਦੇ, ਲਾਠੀ ਚਾਰਜ ਕਿਹਨਾਂ ਦੇ ਕਰਦੇ ਆ? ਬੇਰੁਜ਼ਗਾਰ ਜਿਹੜੇ ਆ ਜਾਂ ਅੰਡਰਪੇਡ, ਚਾਹੇ ਮੁਲਾਜ਼ਮ ਨੇ, ਚਾਹੇ ਟੀਚਰ ਨੇ, ਚਾਹੇ ਅਧਿਆਪਕ ਨੇ, ਜਿਹਨਾਂ ਦਾ ਰੁਤਬਾ ਗੁਰੂ ਦੇ ਬਰਾਬਰ ਹੁੰਦਾ ਆ, ਮੁੰਡਿਆਂ ਨੂੰ ਕੁੜੀਆਂ ਨੂੰ ਘੇਰ ਘੇਰ ਕੇ ਪੁਲਿਸ ਕੁੱਟ ਰਹੀ ਆ। ਅਨਫੋਰਚੁਨੇਟਲੀ ਰੋਪੜ ਸਾਹਿਬ ਇਹ ਕਹਿ ਰਿਹਾ ਕਿ ਲਾਅ ਐਂਡ ਆਰਡਰ ਦੀ ਪ੍ਰੋਬਲਮ ਆ ਜਾਂਦੀ ਹੈ। ਠੀਕ ਹੈ ਸਰ, ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ। ਠੀਕ ਹੈ ਸੰਗੜਾ ਸਾਹਿਬ, ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ। ਸੰਗੜਾ ਸਾਹਿਬ ਪਲੀਜ਼ ਆਪਾਂ ਰੁਕ ਜਾਈਏ ਹੁਣ। ਭੁੱਗਲ ਸਾਹਿਬ, ਮੈਂ ਹੁਣ ਆਖਰੀ ਰਿਮਾਰਕਸ ਤੁਹਾਡੇ ਤੋਂ ਲੈਣੇ ਆ। ਭੁੱਗਲ ਸਾਹਿਬ, ਲੋਕਾਂ ਦੇ ਮਸਲੇ ਹੱਲ ਨਹੀਂ ਹੋਣੇ, ਤੁਸੀਂ ਕਹਿ ਰਹੇ ਹੋ ਸਰਕਾਰ ਮਜਬੂਰ ਆ, ਉਹਨਾਂ ਕੋਲ ਉਹਨੇ ਰਿਸੋਰਸਿਸ ਨਹੀਂ ਹੈਗੇ ਗੇ। ਰਿਸੋਰਸਿਸ ਸਰ ਸਾਡੇ ਕੋਲ ਹੈਗੇ ਆ, ਅਸੀਂ ਰਿਸੋਰਸਿਸ 'ਤੇ ਕੰਮ ਕਿੰਨਾ ਕੀਤਾ, ਮਾਫੀਆ ਰਾਜ ਅਸੀਂ ਕੰਟਰੋਲ ਕਿੰਨਾ ਕੀਤਾ, ਬਹੁਤ ਸਾਰੇ ਸਵਾਲ ਹੈਗੇ ਭੁੱਗਲ ਸਾਹਿਬ। ਭੁੱਗਲ ਸਾਹਿਬ, ਸਵਾਲ ਇੱਕ ਅਖੀਰਲਾ ਸਵਾਲ ਇਹ ਹੈ, ਇਹਨਾਂ ਨੇ ਪ੍ਰੋਟੈਸਟ ਕੀਤੇ, ਸਰਕਾਰ ਇਹ ਆਪ ਮੰਨਦੀ ਪਈ ਹੈ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ, ਸਰਕਾਰ ਬੜੀ ਢੀਠ ਆ ਇਹ ਕਹਿ ਰਹੇ ਹੈ। ਮੇਰਾ ਸਵਾਲ ਇਹ ਹੈ ਸਰ, ਇਹਨਾਂ ਦੀ ਜ਼ਮੀਨ ਕੁਛ ਤਿਆਰ ਹੋਊਗੀ, ਆਮ ਆਦਮੀ ਪਾਰਟੀ ਵਾਪਸ ਲਾਈਮਲਾਈਟ 'ਚ ਆਊਗੀ, ਅਕਾਲੀ ਦਲ BSP ਨਾਲ ਗੱਠਜੋੜ ਕਰਕੇ ਕੋਈ ਉਹਨਾਂ ਮੰਗਾਂ ਨੂੰ ਜਾਂ ਉਸ ਗੱਠਜੋੜ ਨੂੰ ਹੁਲਾਰਾ ਦੇਣ ਵਿੱਚ ਕਾਮਯਾਬ ਹੋ ਸਕੇਗਾ? ਭੁੱਗਲ ਸਾਹਿਬ, ਲਾਸਟ ਸਵਾਲ। KP ਜੀ, ਮੈਂ ਇੱਕ ਬੜਾ ਇੰਪਾਰਸ਼ੀਅਲ ਜੀ ਮੈਂ ਆਬਜ਼ਰਵੇਸ਼ਨ ਇਹਦੇ 'ਚ ਦਊਂਗਾ, ਹਾਲਾਂਕਿ ਸਾਡੇ ਪੋਲੀਟੀਕਲ ਪਾਰਟੀ ਜਿਹੜੇ ਦੋਸਤ ਆ ਉਹਨਾਂ ਨੂੰ ਕਈ ਵਾਰੀ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਪਿਛਲੇ 4.5 ਸਾਲ ਔਰ ਉਸ ਤੋਂ ਪਹਿਲਾਂ ਜਿਹੜੀ ਹੁਣ ਅਕਾਲੀ ਦਲ ਦੀ ਸਰਕਾਰ ਸੀ 10 ਸਾਲ ਹੋ ਰਹੀ, ਬਹੁਤ ਸਾਰੀਆਂ ਪ੍ਰੋਬਲਮ ਸਾਡੀਆਂ ਕੰਟੀਨਿਊਸਲੀ ਪਿਛਲੇ ਦਹਾਕਿਆਂ ਤੋਂ ਤੁਰੀਆਂ ਚੱਲੀਆਂ ਆ ਰਹੀਆਂ। ਪੰਜਾਬ ਨਿਰੰਤਰ ਜਿਹੜਾ ਹੈ ਡਾਊਨਫਾਲ ਉਹਦਾ ਜਿਹੜਾ ਹੈ ਚੱਲਿਆ ਆ ਰਿਹਾ, ਇਕਨੋਮਿਕ ਡਾਊਨਫਾਲ, ਐਡਮਿਨਿਸਟ੍ਰੇਟਿਵ ਡਾਊਨਫਾਲ, ਗਵਰਨੈਂਸ ਦੇ ਇਸ਼ੂ ਸਾਰੇ ਦੇ ਸਾਰੇ, ਕਿਤੇ ਵੀ ਉਹਨੂੰ ਰਸਤੇ ਦੇ ਵਿੱਚ ਕੋਈ ਜਿਹੜੀ ਉਹਨੂੰ ਚੈੱਕ ਨਹੀਂ ਕੀਤਾ ਜਾ ਸਕਿਆ। ਗੌਰਮੈਂਟ ਬਦਲੀ ਲੇਕਿਨ ਸਮੱਸਿਆ ਉੱਥੇ ਦੀ ਉੱਥੇ ਖੜੀ ਗਈ। ਔਰ ਮੇਰਾ ਖਿਆਲ ਹੈ ਕਿ ਲੋਕ ਜਿਹੜੇ ਹੈਗੇ ਆ ਉਹ ਇਸ ਚੀਜ਼ ਨੂੰ ਹੁਣ ਹੌਲੀ ਹੌਲੀ ਪਛਾਣਨ ਲੱਗ ਗਏ ਆ, ਖਾਸ ਤੌਰ 'ਤੇ ਕਿਸਾਨੀ ਅੰਦੋਲਨ ਤੋਂ ਬਾਅਦ ਜਿਹੜਾ ਜੋ ਸਾਰਾ ਹੀ ਜਿਹੜਾ ਨੈਰੇਟਿਵ ਪਬਲਿਕ ਦੇ ਵਿੱਚ ਗਿਆ ਸਰਕਾਰ ਦੀ ਪਰਫਾਰਮੈਂਸ ਦਾ, ਦਿੱਲੀ ਵਾਲੀ ਦਾ ਵੀ ਔਰ ਪੰਜਾਬ ਵਾਲੀ ਦਾ ਵੀ, ਲੋਕਾਂ ਦਾ ਜਿਹੜਾ ਅਵੇਅਰਨੈਸ ਹੈ ਜਾਂ ਲੋਕਾਂ ਦਾ ਜਿਹੜਾ ਰਿਐਕਸ਼ਨ ਹੈ ਇਸ ਪ੍ਰਤੀ ਗਰਾਊਂਡ ਜਿਹੜੀ ਤੁਸੀਂ ਕਹਿੰਦੇ ਹੋ ਗੇਨ ਕਰਨ ਦੇ, ਉਹ ਡਿਫਰੈਂਟ ਹੋਊਗਾ। ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਪਹਿਲਾਂ ਜਿਸ ਤਰ੍ਹਾਂ ਫਾਇਦਾ ਹੋ ਜਾਂਦਾ ਸੀ, ਐਤਕੀ ਮੈਨੂੰ ਨਹੀਂ ਲੱਗਦਾ ਇਹਦਾ ਕੋਈ ਸਾਰਾ ਫਾਇਦਾ। ਬਹੁਤ ਬਹੁਤ ਧੰਨਵਾਦ ਭੁੱਗਲ ਸਾਹਿਬ ਤੁਹਾਡਾ, ਸੁਦੇਸ਼ ਰੋਪੜ ਤੁਹਾਡਾ ਬਹੁਤ ਧੰਨਵਾਦ, ਸੁਦੇਸ਼ ਰੋਪੜ ਹੁਣ ਵਕਤ ਨਹੀਂ ਦੇ ਸਕੂੰਗਾ, ਅਰਸ਼ਜੀਤ ਸਿੰਘ ਕਲੇਰ ਤੁਹਾਡਾ ਬਹੁਤ ਧੰਨਵਾਦ, ਜਗਤਾਰ ਸਿੰਘ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਸਿਆਸੀ ਜ਼ਮੀਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੁਣ ਲੋਕ ਉਸ ਤਰੀਕੇ ਨਾਲ ਵੋਟ ਨਹੀਂ ਕਰਨਗੇ, ਮਿਸਟਰ ਭੁੱਗਲੇ ਗੱਲ ਕਹਿ ਰਹੇ ਆ, ਕਿਉਂਕਿ ਮਸਲੇ ਹੁਣ ਲੋਕਾਂ ਦੇ ਸਾਹਮਣੇ ਪਏ ਆ, ਲੋਕਾਂ ਨੂੰ ਪਤਾ, ਕਿਉਂਕਿ ਲੋਕਾਂ ਨੇ ਤਕਲੀਫਾਂ ਸਾਰਿਆਂ ਨੇ ਚੱਲੀਆਂ, ਇਕੱਲੇ ਇਕੱਲੇ ਨੇ ਚੱਲੀਆਂ। ਜਦੋਂ ਲੋਕ ਤਕਲੀਫ ਵਿੱਚ ਹੋਣ ਤਾਂ ਫਿਰ ਸਿਆਸੀ ਧਿਰਾਂ ਨੂੰ ਸੋਚਣਾ ਪਵੇਗਾ, ਲੋਕਾਂ ਦੀ ਤਕਲੀਫਾਂ ਦੇ ਵਿਚਾਲੇ ਆਪਦੀਆਂ ਤਸਵੀਰਾਂ ਲਗਾਉਣ ਵਾਲੀ ਸਿਆਸਤ ਨੂੰ ਹੁਣ ਸਮਝ ਆਵੇਗਾ ਕਿ ਜਦੋਂ ਲੋਕ ਪੁੱਛ ਕੇ ਵੋਟ ਪਾਉਣਗੇ, ਭਾਈ ਤੁਸੀਂ ਸਾਡਾ ਕੰਮ ਕੀਤਾ, ਸਾਡੀ ਆਵਾਜ਼ ਚੁੱਕੀ, ਅਤੇ ਹੁਣ ਇਹ ਫੈਸਲਾ ਤੁਸੀਂ ਕਰਨਾ। ਇਸ ਡਿਬੇਟ ਸੁਣਨ ਤੋਂ ਬਾਅਦ ਲਗਾਤਾਰ ਇਹ ਸਾਰੀਆਂ ਡਿਬੇਟਸ ਹੁੰਦੀਆਂ ਰਹਿਣਗੀਆਂ ਜਦੋਂ ਤੀਕਰ ਪੰਜਾਬ ਦੇ ਇਲੈਕਸ਼ਨ ਚੱਲਦੇ ਰਹਿਣਗੇ, ਸਿਆਸੀ ਡਿਬੇਟਸ ਹੋਣਗੀਆਂ, ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਦਾ ਨਿਤਾਰਾ ਕਰਕੇ ਰੱਖਾਂਗੇ, ਫਿਰ ਸੋਚ ਸਮਝ ਕੇ ਵੋਟ ਪਾਈਓ, ਪਾਉਣੀ ਕਿਨੂੰ ਆ। ਬਹੁਤ ਧੰਨਵਾਦ।